हाँ जी दोस्तों सामने प्यार भरी सत श्रीकाल। मैं डॉक्टर निर्मल सिंह पथराला आप जी का स्वागत कर रहा पंजाब के पुत चैनल से। अज अपने चैनल की टीम पहुंची पिंड पथराला। जिमें आप जी को पता है कि पंजाब के पंचायती चोणा हो रही हैं। अज आ डेट 15/10/2024। अज सरपंच पद लई पंचा पद लई पिंडां दे विच पंचायती चोणा हो रही हैं। तो आप जी को पथराला के स्कूल का दृश्य दिखाने जिते पथराला वासी आपो अपने मनपसंद के सरपंच ते अपने पंच नूं चुन रहे हैं। आओ हाँ जी दोस्तों पिंड पथराला के बाबा जीवन सिंह स्पोर्ट्स क्लब के प्रधान भाई सुखपाल सिंह जी पाला अपना मौजूद ने। भाई नाल गलबात करते हैं आपां। अज इलैक्शन हो रहा पिंड दे विच ते पिंड वासियों नूं की अपील करना चाहुंदे ने इह ते भाई नाल आपां गलबात कर रहे ने। भाई सत श्री अकाल जी, की हाल चाल? ठीक ठाक। भाई जी क्लब प्रधान हो पिंड दे, पिंड वासियों नूं खास की अपील करना चाहुंदे? शुरू में इत्थों करदा पिंड वासियों सारे अपील ही करना चाहना भी अपने भाईचारक सांझ बना के रखो, कोई लड़ाई पढ़ाई ना करो। जिन्हों भी कैंडिडेट बन पसंद है उन्होंने वोटा पाओ, चंगी पंचायत चुनो। जिहदा भी कोई ऐ लगता मैं आप पसंद है उन्होंने वोटा पाओ। वोट का फतवा है जिसे किसी के हक चाहता है, उस बार उस बंद रल के पिंड के सारे रल के काम कराओ। जो भी जितना है उन्होंने भी बधाई है, जिहड़ा कोई हारदा है उन्होंने भी साडे वल्लों बधाई है, क्योंकि उन्हें भी आपकी बहुत मेहनत की है। सारे बधाई के पात्र है जी। ਬਈ ਪੁਲਿਸ ਪ੍ਰਸ਼ਾਸਨ ਦਾ ਕਿਹੋ ਜਿਹਾ ਪ੍ਰਬੰਧ ਹੈ ਪਿੰਡ ਦੇ ਵਿੱਚ? ਬਹੁਤ ਵਧੀਆ ਪ੍ਰਬੰਧ ਹੈ ਜੀ, ਪੁਲਿਸ ਬਾਰ-ਬਾਰ ਗੇੜੇ ਦੇ ਰਹੀ ਹੈ। ਬਾਕੀ ਸਾਡੇ ਕੋਈ ਇਹੋ ਜਿਹਾ ਲੜਾਈ ਭੜਾਈ ਦਾ ਕੋਈ ਮਾਹੌਲ ਹੈ ਨਹੀਂਗਾ। ਸਾਰੇ ਲੋਕ ਸਿਆਣੇ ਆ, ਸੂਝਵਾਨ ਬੰਦੇ ਆ, ਸਾਰੇ ਵਧੀਆ ਵੋਟਿੰਗ ਕਰੀ ਜਾਂਦੇ ਆ, ਵਧੀਆ ਵੋਟਿੰਗ ਹੋਈ ਜਾਂਦੀ ਹੈ। ਬਈ ਪਿੰਡ ਬਹੁਤ ਵੱਡਾ, ਬਹੁਤ ਜ਼ਿਆਦਾ ਵੋਟ ਹੈ, ਕਿੰਨੀ ਕੁ ਵੋਟ ਲਗਭਗ ਪੋਲ ਹੋ ਜੂਗੀ? ਤਕਰੀਬਨ ਮੈਨੂੰ ਹੁਣੀ ਪਤਾ ਲੱਗਿਆ ਜੀ, ਮੈਂ ਅੰਦਰ ਜਾ ਕੇ ਦੇਖਿਆ ਜੀ 3200 ਵੋਟ ਪੋਲ ਹੋ ਚੁੱਕੀ ਹੈ ਜੀ। 500 ਵੋਟ ਅੰਦਰ ਜੀ ਲੈਣਾਂ ਦੇ ਵਿੱਚ ਖੜੀ ਹੈ ਜੀ। ਤਕਰੀਬਨ 4000 ਤੋਂ ਉੱਪਰ ਵੋਟ ਪੋਲ ਹੋ ਜੂਗੀ। ਸਾਰੀ ਵੋਟ ਕਿੰਨੀ ਹੈ ਜੀ ਪਿੰਡ ਦੇ ਵਿੱਚ? ਸਾਰੀ ਹੋਊਗੀ 5500 ਵੋਟ। 5500 ਵੋਟ ਹੋ ਗਈ, ਠੀਕ ਹੈ ਜੀ। ਬਾਈ ਹੋਰ ਪਿੰਡ ਵਾਸੀਆਂ ਨੂੰ ਖਾਸ ਅਪੀਲ ਕੀ ਕਰਨਾ ਚਾਹੁੰਦੇ ਹੋ? ਜਿਵੇਂ ਨੌਜਵਾਨ ਵੀਰਾ ਕੁਛ ਕਰਾਹੇ ਪੈ ਗਏ, ਉਹਨਾਂ ਨੂੰ ਕੀ ਮੈਸੇਜ ਹੈ ਜੀ? ਅਸੀਂ ਤਾਂ ਇਹੀ ਗੱਲ ਕਰਦੇ ਹਾਂ, ਸਾਰੇ ਰਲ ਕੇ ਪੰਚਾਇਤ ਦਾ ਸਾਥ ਦੇਖੇ, ਕੋਈ ਵੀ ਪੰਚਾਇਤ ਬਣੇ ਉਹਦਾ ਰਲ ਕੇ ਕੰਮ ਕਰਨਾ। ਸਾਰੇ ਵੀਰਾਂ ਨੂੰ, ਸਾਰੇ ਨੇਤਾਵਾਂ ਨੂੰ ਬੇਨਤੀ ਹੈ ਕਿ ਕੋਈ ਵੀ ਕਿਸੇ ਦੀ ਵਿਰੋਧਤਾ ਨਾ ਕਰੇ। ਜੋ ਵੀ ਜਿਹਨੇ ਬਣਨਾ, ਜਿਹਨੂੰ ਪਿੰਡ ਨੇ ਫਤਵਾ ਦਿੱਤਾ ਉਹ ਬੰਦਾ ਬਣ ਜੂਗਾ, ਤੇ ਜਦੋਂ ਬਣ ਗਿਆ ਉਹਦੇ ਨਾਲ ਲੱਗ ਕੇ ਸਾਰੇ ਪਿੰਡ ਦੇ ਕੰਮ ਕਰਾਉਣਾ। ਖਾਸ ਤੌਰ ਤੇ ਅਸੀਂ ਤਾਂ ਜਿਹੜੀ ਨਵੀਂ ਪੰਚਾਇਤ ਚੁਣੀ ਜਾਊਗੀ ਉਹਨੂੰ ਇਹੀ ਬੇਨਤੀ ਕਰਦੇ ਹਾਂ ਵੀ ਸਟੇਡੀਅਮ ਦੀ ਜਿਹੜੀ ਮੰਗ ਹੈ ਨਾਲ ਇੱਕ ਵਾਟਰ ਵਾਸ ਦੀ ਮੰਗ ਹੈ ਉਹ ਅਸੀਂ ਪੂਰੀ ਕਰਵਾਉਣ ਵਾਸਤੇ ਯਤਨਸ਼ੀਲ ਹੋਵਾਂਗੇ। ਜਿਹੜਾ ਕਿ ਇਹ ਪੰਚਾਇਤ ਨਵੀਂ ਬਣੂਗੀ ਉਹ ਸਾਰੇ ਵਾਅਦੇ ਕਰਦੇ ਆ, 3 ਕੈਂਡੀਡੇਟ ਉੱਠੇ ਆ ਤੇ ਅਸੀਂ ਉਹ ਬਣਾ ਕੇ ਪਿੰਡ ਨੂੰ ਹੋਰ ਸਹੂਲਤਾਂ ਵੀ ਦੇਈਏ। ਅਸੀਂ ਉਸ ਚੀਜ਼ ਨਾਲ ਕੋਈ ਵੀ ਸਰਪੰਚ ਬਣੇ ਹਰੇਕ ਨਾਲ ਰਲ ਮਿਲ ਕੇ ਅਸੀਂ ਇਹ ਕੰਮ ਕਰਾਵਾਂਗੇ। ਧੰਨਵਾਦ ਜੀ। ਇਹ ਸੀ ਬਾਬਾ ਜੀਵਨ ਸਿੰਘ ਸਪੋਰਟਸ ਕਲੱਬ ਦੇ ਪ੍ਰਧਾਨ ਭਾਈ ਸੁਖਪਾਲ ਸਿੰਘ ਜੀ ਪਾਲਾ, ਜਿਨ੍ਹਾਂ ਨਾਲ ਗੱਲਬਾਤ ਕੀਤੀ ਹੈ ਪਿੰਡ ਦੇ ਵਿੱਚ ਇਲੈਕਸ਼ਨ। ਅੱਜ ਉਹਨਾਂ ਨੇ ਆਪਣੂੰ ਦੱਸਿਆ, ਆਪਣੇ ਵਿਚਾਰ ਸਾਂਝੇ ਕੀਤੇ ਨੇ, ਆਪਾਂ ਧੰਨਵਾਦ ਕਰਦੇ ਹਾਂ। ਧੰਨਵਾਦ। ਹਾਂਜੀ ਦੋਸਤੋ ਆਪਣੇ ਨਾਲ ਪਿੰਡ ਪਥਰਾਲਾ ਦੇ ਨੌਜਵਾਨ ਵੀਰ ਖੜੇ ਨੇ, ਪਿੰਡ ਵਾਸੀ ਨੇ, ਉਹਨਾਂ ਨੂੰ ਗੱਲਬਾਤ ਕਰਦੇ ਹਾਂ ਕਿ ਪ੍ਰਸ਼ਾਸਨ ਦਾ ਕਿਹੋ ਜਿਹਾ ਪ੍ਰਬੰਧ ਹੈ, ਵੋਟਰਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਆ। ਬਾਈ ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਕੀ ਹਾਲ ਆ ਬਾਈ ਜੀ ਦਾ? ਜੀ ਵਧੀਆ ਜੀ, ਵਧੀਆ। ਬਾਈ ਜੀ ਕੀ ਨਾਮ ਆਪਣਾ? ਅਮਰੀਕਪਾਲ ਸਿੰਘ ਜੀ। ਸਰ ਕਿਹੋ ਪੁਲਿਸ ਪ੍ਰਸ਼ਾਸਨ ਦਾ ਕਿਹੋ ਜਿਹਾ ਪ੍ਰਬੰਧ ਹੈ ਜੀ ਪਿੰਡ ਦੇ ਵਿੱਚ? ਵੋਟਾਂ ਨੂੰ ਧਿਆਨ ਰੱਖਦੇ ਨੇ, ਪੁਲਿਸ ਪ੍ਰਸ਼ਾਸਨ ਨੇ ਬਹੁਤ ਸੋਹਣਾ ਪ੍ਰਬੰਧ ਕਰਿਆ ਜੀ। ਕੋਈ ਪਾਰਦਰਸ਼ੀ ਕੰਮ ਹੈ, ਕੋਈ ਕਿਸੇ ਤਰ੍ਹਾਂ ਦੀ ਕੋਈ ਪੱਖਬਾਜ਼ੀ ਨਹੀਂ, ਕੁਛ ਹੋਰ ਨਹੀਂ ਜੀ। ਮਤਲਬ ਵਧੀਆ, ਬਹੁਤ ਹੀ ਪਿਆਰ ਨਾਲ ਵੋਟਿੰਗ ਹੋ ਰਹੀ ਹੈ ਜੀ। ਬਾਈ ਜੀ ਬਹੁਤ ਵੱਡਾ ਪਿੰਡ ਹੈ, ਲਗਭਗ ਕਿੰਨੀ ਕੁ ਵੋਟ ਹੋਊਗੀ ਜੀ ਸਾਰੀ? ਵੋਟ ਆਪਣੇ ਹੋਊਗੀ 5500 ਦੇ। ਤੇ ਕਿੰਨੀ ਕੁ ਪੋਲ ਹੋ ਜੂ ਜੀ? ਪੋਲ ਮੇਰੇ ਹਿਸਾਬ ਨਾਲ 70% ਵੋਟ ਹੋ ਜੂਗੀ ਜੀ। ਬਾਈ ਜੀ ਸਪੈਸ਼ਲ ਵੋਟਰਾਂ ਨੂੰ ਕੀ ਬੇਨਤੀ ਕਰਨਾ ਚਾਹੁੰਦੇ, ਨੌਜਵਾਨ ਵੀਰਾਂ ਨੂੰ ਕੀ ਬੇਨਤੀ ਕਰਦੇ ਹੋ? ਵੀ ਆਪਣਾ ਸਾਰਾ ਸਿਸਟਮ ਦੇਖ ਕੇ ਹੀ, ਕੋਈ ਚੰਗਾ ਬੰਦਾ ਪੜ੍ਹਿਆ ਲਿਖਿਆ ਸੂਝਵਾਨ ਨੌਜਵਾਨ ਆਪਣਾ ਮੈਂਬਰ ਚੁਣੋ, ਸਰਪੰਚ ਚੁਣੋ ਜੀ, ਵੇਖ ਕੇ ਵੋਟਿੰਗ ਕਰੋ ਜੀ। ਆ ਨਸ਼ਿਆਂ ਪੱਤਿਆਂ ਦੇ ਖਿਲਾਫ ਕਾਰਵਾਈ ਚਲਾਓ ਤੇ ਨਸ਼ੇ ਪੱਤੇ ਵਾਲੇ ਬੰਦੇ ਕੰਨੀ ਜਾਓ ਨਾ ਜੀ। ਬਾਈ ਜੀ ਹੋਰ ਅਪੀਲ ਕਰਨਾ ਚਾਹੁੰਦੇ ਹੋ ਵੀ ਸੁੱਖ ਸ਼ਾਂਤੀ ਨਾਲ ਵੋਟਾਂ ਹੋ ਜਾਣ ਸਾਰੀਆਂ? ਵੋਟਾਂ ਸਾਡਾ ਪਿੰਡ ਬਹੁਤ ਸਿਆਣਾ ਜੀ, ਸੁੱਖ ਸ਼ਾਂਤੀ ਨਹੀਂ ਕਰੂਗਾ ਕੋਈ ਨਹੀਂ ਐਡਾ। ਧੰਨਵਾਦ ਜੀ, ਮਿਹਰਬਾਨੀ ਜੀ। ਖਾਲਸਾ ਜੀ ਕੀ ਹਾਲ ਆ? ਬਹੁਤ ਵਧੀਆ ਜੀ, ਚੜ੍ਹਦੀ ਕਲਾ। ਜੀ ਪਿੰਡ ਪਥਰਾਲਾ ਦੇ ਵਿੱਚ ਜਿਵੇਂ ਸਾਰੇ ਪੰਜਾਬ ਦੇ ਵਿੱਚ ਅੱਜ ਵੋਟਿੰਗ ਹੋ ਰਹੀ ਹੈ, ਪੰਚਾਇਤੀ ਚੋਣਾਂ ਹੋ ਰਹੀਆਂ ਨੇ, ਹਾਂਜੀ, ਪਿੰਡ ਵਾਸੀਆਂ ਨੂੰ ਕੀ ਅਪੀਲ ਕਰਨਾ ਚਾਹੁੰਦੇ? ਪਿੰਡ ਵਾਸੀਆਂ ਨੂੰ ਇਹ ਕਹਿੰਦੇ ਕਿ ਮੈਂਬਰ ਤੇ ਜੇ ਸਰਪੰਚ ਇਹ ਜਿਹੜਾ ਕਿ ਬਹੁਤ ਵਧੀਆ ਇੱਕ ਧੁਰਾ ਜਿਹੜਾ ਰਾਜਨੀਤੀ ਦਾ ਹੁੰਦਾ ਹੈ, ਜਿੱਥੋਂ ਪਿੰਡ ਲੈਵਲ ਤੋਂ ਇਹ ਸਿਸਟਮ ਸ਼ੁਰੂ ਹੁੰਦਾ ਹੈ ਜੀ। ਤੇ ਜਿਹੜਾ ਕਿ ਅੱਜ ਸਾਰੇ ਪਿੰਡ ਨੂੰ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਬੇਨਤੀ ਕਰਦੇ ਕਿ ਇੱਕ ਚੰਗੇ ਮੈਂਬਰ, ਚੰਗਾ ਸਰਪੰਚ ਚੁਣ ਕੇ ਜਿਹੜਾ ਪਿੰਡ ਦੇ ਵਿਕਾਸ ਦੇ ਵਾਸਤੇ ਆਪਾਂ ਚੰਗਾ ਇੱਕ ਵਧੀਆ ਮੈਂਬਰ ਸਰਪੰਚ ਚੁਣੀਏ, ਜਿਹੜਾ ਪਿੰਡ ਨੂੰ ਅੱਗੇ ਲੈ ਕੇ ਜਾਵੇ, ਨਸ਼ੇ ਪੱਤੇ ਨੂੰ ਖਤਮ ਕਰੇ, ਭਾਈਚਾਰਕ ਸਾਂਝ ਨੂੰ ਅੱਗੇ ਵਧਾ ਕੇ ਰੱਖੇ ਤੇ ਪਾਰਟੀ ਬਾਜੀ ਤੋਂ ਜਿਹੜਾ ਉੱਪਰ ਉੱਠ ਕੇ ਇੱਕ ਚੰਗੇ ਉਮੀਦਵਾਰ ਨੂੰ ਅੱਗੇ ਲੈ ਕੇ ਆਉਣ ਵਾਸਤੇ ਸਾਰੇ ਨਗਰ ਨੂੰ ਅਪੀਲ ਕੀਤੀ ਜਾਂਦੀ, ਚੰਗੇ ਮੈਂਬਰ, ਚੰਗੀ ਸਰਪੰਚ ਜੀ। ਧੰਨਵਾਦ ਜੀ, ਮਿਹਰਬਾਨੀ। ਇਹ ਜੀ ਖਾਲਸਾ ਜੀ, ਜਿਹਨਾਂ ਨੇ ਆਪਣੇ ਨਾਲ ਗੱਲਬਾਤ ਕੀਤੀ, ਨੌਜਵਾਨ ਵੀਰ ਨੇ
बड़ी सोहनी सोच है नौजवान भीर पिंड पथराला वासियों की आपां नूं विचार सांझे कीते ने धन्नवाद जी वीरे की हाल है वधिया जी चढ़दी कला की नाम है जी संदीप राम जी संदीप राम हाँ जी संदीप राम जी एक पोलिंग बूथ से बैठे हो किन्ना दा पोलिंग बूथ लाया ये चरणजीत कौर जी अपने जी गुआढ़ी है जी भाईचारे वधिया जी जी सारे सोच के वोट पाने भी केड़ा बंदा चुनना आप वधिया भी होने यार गिड़े उही हो जांदा ना गलत वधिया भी होना चाहिदा एक्टिव सरपंच चंगा बंदा बने हां जी चंगा पिंड नूं अगे लैके जा सके सही गल है जी ठीक है जी तरक्की वल वधे पिंड भी साडा जी कई साल तो रहे काम कुम जो माड़े मोटे होंगे है पिछले सरपंच ने चल वधिया कराई जी हाँ जी धन्यवाद जी वीर की हाल है वधिया वीर जी की नाम है जी तुहाडा मेरा नाम भागराज वीर ठीक है बई जी थोड़े पिंड दे विच जिवें पंजाब दे विच हर पिंड दे विच पंचायती चोणां रहिंगा अज 15/10/2024 तरीक है ते अज हर पिंड दे विच ही चोणां हो रहिंगा थोड़े पिंड वी चोणां है ਤੁਸੀਂ ਇੱਕ ਪੋਲਿੰਗ ਬੂਥ ਲਾਇਆ ਕਿੰਨਾ ਵੱਲੋਂ ਲਾਇਆ ਜੀ ਇਹ ਵੀਰੇ ਆਪਣੇ ਹਰਬੰਸ ਰਾਮ ਜੀ ਉਹਨਾਂ ਦੇ ਵਾਈਫ ਚਰਨਜੀਤ ਕੌਰ ਉੱਠੇ ਨੇ ਠੀਕ ਹੈ ਉਹਨਾਂ ਬਣੀ ਹੋਈ ਹੈ ਸਰਪੰਚ ਪਾ ਦੇ ਦਾਅਵੇਦਾਰ ਜੀ ਹਾਂਜੀ ਸਰਪੰਚ ਬਈ ਜੀ ਪਿੰਡ ਵਾਸੀਆਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ ਆਪਣੇ ਪਿੰਡ ਵਾਸੀਆਂ ਨੇ ਇਹ ਅਪੀਲ ਆਈ ਵੀ ਆਪਣਾ ਭਾਈਚਾਰਕ ਤੌਰ ਤੇ ਸਾਂਝ ਦੇ ਤੌਰ ਤੇ ਇਸ ਚੀਜ਼ ਨੂੰ ਦੇਖਿਆ ਜਾਵੇ ਨਾ ਕਿ ਆਪਣੇ ਵੀ ਉਸ ਚੀਜ਼ ਨੂੰ ਰਾਜਨੀਤੀ ਨੂੰ ਵਿੱਚ ਲੈ ਕੇ ਆ ਜਾਵੇ ਕਿਉਂਕਿ ਆਪਾਂ ਪਿੰਡ ਦੇ ਕੰਮਾਂ ਵਾਸਤੇ ਆ ਪਿੰਡ ਦੇ ਵਿਕਾਸ ਵਾਸਤੇ ਸਰਪੰਚ ਚੁਣ ਰਹੇ ਹਾਂ ਜੀ ਤੇ ਉਸ ਲਈ ਵੀ ਇਸ ਨੂੰ ਜਿੱਤ ਹਾਰ ਤਾਂ ਬਣੀ ਹੈ ਇਸ ਲਈ ਇਸ ਨੂੰ ਕਾਇਮ ਰੱਖਿਆ ਜਾਵੇ ਭਾਈਚਾਰਕ ਤੌਰ ਸਾਂਝ ਨੂੰ ਜੀ ਧੰਨਵਾਦ ਜੀ ਜੀ ਬਾਈ ਭਾਗਰਾਜ ਜੀ ਬਹੁਤ ਸੋਹਣੇ ਵਿਚਾਰਾ ਨੌਜਵਾਨ ਵੀਰ ਦੇ ਆਪਾਂ ਹੋਰ ਵੀਰਾਂ ਨਾਲ ਗੱਲਬਾਤ ਕਰਦੇ ਹਾਂ ਕੀ ਹਾਲ ਚਾਲ ਹੈ ਠੀਕ ਹੈ ਜੀ ਬਾਬੇ ਕੀ ਨਾਮ ਆਪਦਾ ਮੇਰਾ ਨਾਮ ਰਣਜੀਤ ਸਿੰਘ ਹੈ ਜੀ ਠੀਕ ਹੈ ਰਣਜੀਤ ਸਿੰਘ ਜੀ ਪਿੰਡ ਪਥਰਾਲਾ ਦੇ ਵਿੱਚ ਵੀ ਅੱਜ ਚੋਣਾਂ ਹੋ ਰਹੀਆਂ ਨੇ ਹਾਂਜੀ ਕੀ ਵੋਟਰਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ ਮੈਸੇਜ ਅਸੀਂ ਜੀ ਇਹ ਕਹਿੰਦੇ ਆ ਵੀ ਪਿੰਡ 'ਚ ਕੋਈ ਚੰਗਾ ਬੰਦਾ ਬਣੇ ਠੀਕ ਹੈ ਜੀ ਪਿੰਡ ਦੇ ਸੁਧਾਰ ਹੋਣ ਜੀ ਤੇ ਅਮਨਾ ਚੈਨ ਨਾਲ ਵੋਟਾਂ ਪੈ ਜਾਣ ਠੀਕ ਹੈ ਜੀ ਹਾਂਜੀ ਅਸੀਂ ਇਹ ਚਾਹੁੰਦੇ ਹਾਂ ਠੀਕ ਹੈ ਧੰਨਵਾਦ ਪਿੰਡ ਪਥਰਾਲਾ ਦੇ ਵਿੱਚ ਵਾਰਡ ਨੰਬਰ 6 ਦੇ ਪੋਲਿੰਗ ਬੂਥ ਤੇ ਪਹੁੰਚੇ ਨੇ ਵੀਰ ਹੋਰੀ ਬੈਠੇ ਆ ਜੋ ਪਿੰਡ ਵਾਸੀਆਂ ਨੂੰ ਪਰਚੀਆਂ ਬਣਾ ਬਣਾ ਦੇ ਰਹੇ ਨੇ ਆਪਾਂ ਗੱਲਬਾਤ ਕਰਦੇ ਵੀਰ ਹੋਣਾ ਬਾਈ ਸਤਿ ਸ੍ਰੀ ਅਕਾਲ ਜੀ ਸਤਿ ਸ੍ਰੀ ਅਕਾਲ ਕੀ ਹਾਲ ਚਾਲ ਠੀਕ ਰਾ ਤੁਸੀਂ ਹਾਂਜੀ ਹਾਂ ਬਾਈ ਕੀ ਨਾਮ ਆ ਬਾਈ ਸੰਪੂਰਨ ਸਿੰਘ ਆ ਬਾਈ ਠੀਕ ਆ ਬਾਈ ਕਿੰਨਾ ਦਾ ਤੁਸੀਂ ਅੱਜ ਪੋਲਿੰਗ ਬੂਥ ਲਾਇਆ ਇੱਥੇ ਇਹ ਆਪਣੇ ਪੰਚ ਦੇ ਪਾਤੋਂ ਹੈ ਜੀ ਕਰਮਜੀਤ ਕੌਰ ਠੀਕ ਹੈ ਚੋਣ ਛਾਣ ਸਿਲੰਡਰ ਹੈ ਜੀ ਬਾਈ ਪ੍ਰਸ਼ਾਸਨ ਦਾ ਕਿਹੋ ਜਿਹਾ ਪ੍ਰਬੰਧ ਹੈ ਪਿੰਡ ਦੇ ਵਿੱਚ ਨਹੀਂ ਬਹੁਤ ਵਧੀਆ ਜੀ ਠੀਕ ਹੈ ਸਕੂਲ ਦੇ ਵਿੱਚ ਵੋਟਿੰਗ ਹੋ ਰਹੀ ਹੈ ਹਾਂ ਪੂਰੇ ਅਮਨ ਨਾਲ ਵੋਟ ਹੋ ਰਹੀ ਹੈ ਜੀ ਜੀ ਵਧੀਆ ਬਾਈ ਕੀ ਪਿੰਡ ਵਾਸੀਆਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਕੀ ਸੁਨੇਹਾ ਦੇਣਾ ਚਾਹੁੰਦੇ ਜੀ ਮੈਂ ਪਿੰਡ ਵਾਸੀਆਂ ਨੂੰ ਜੀ ਇਹੀ ਸੁਨੇਹਾ ਦੇਣਾ ਚਾਹੁੰਦੇ ਆ ਵੀ ਭਾਈ ਆਪਦੀ ਵੋਟ ਚੰਗੇ ਉਮੀਦਵਾਰ ਨੂੰ ਪਾਓ ਜੀ ਵਧੀਆ ਉਮੀਦਵਾਰ ਚੁਣੋ ਤਾਂ ਜੋ ਆਪਣਾ ਪਿੰਡ ਤਰੱਕੀ ਦੇ ਰਾਹ ਤੇ ਆਵੇ ਜੀ ਆਉਣ ਵਾਲੇ ਸਮੇਂ 'ਚ ਖੇਡਾਂ ਵਾਸਤੇ ਜਾਂ ਹੋਰ ਜਿਹੜੇ ਚੰਗੇ ਕੰਮ ਆਪਣੇ ਬਹੁਤ ਅਧੂਰੇ ਕੰਮ ਪਏ ਆ ਕਰਨ ਵਾਲੇ ਚੰਗਾ ਉਮੀਦਵਾਰ ਆਪਣੇ ਚੁਣਿਆ ਜਾਵੇ ਜੀ ਸਰਪੰਚ ਤੋਂ ਵੀ ਤੇ ਜਿਹੜੇ ਪੰਚ ਵੀ ਹੈਗੇ ਆ ਬਾਈ ਕਿੰਨੀ ਕੁ ਵੋਟ ਪੋਲ ਹੋ ਜੂਗੀ ਲਗਭਗ ਬਹੁਤ ਵੱਡਾ ਪਿੰਡ ਹੈ ਜੀ ਪਥਰਾਲਾ ਤੇ ਕਿੰਨੀ ਕੁ ਵੋਟ ਲਗਭਗ ਪੋਲ ਹੋ ਸਕਦੀ ਹੈ ਤਕਰੀਬਨ ਹੀ ਵੋਟ ਸਾਰੀ ਪੋਲਿੰਗ ਹੋਊਗੀ ਜੀ ਠੀਕ ਹੈ ਹਾਂਜੀ ਤਕਰੀਬਨ ਸਾਰੀ ਪੋਲਿੰਗ ਲੋਕਾਂ ਦੇ ਵਿੱਚ ਇੱਕ ਚਾਹ ਜੀ ਸਰਪੰਚ ਚੋਣ ਦੀ ਤੇ ਪੰਚ ਚੋਣ ਦੀ ਹਾਂਜੀ ਹਾਂ ਸਰਪੰਚੀ ਦਾ ਵੀ ਮੈਂਬਰੀ ਦਾ ਵੀ ਜੀ ਵਧੀਆ ਬਹੁਤ ਵਧੀਆ ਉਤਸ਼ਾਹ ਲੋਕਾਂ ਦਾ ਜੀ ਹਾਂਜੀ ਬਾਈ ਹੋਰ ਕੀ ਅਪੀਲ ਕਰਨੇ ਨੌਜਵਾਨ ਵੀਰ ਫਿਰਦੇ ਨੇ ਇਹਨਾਂ ਨੌਜਵਾਨ ਵੀਰਾਂ ਨੂੰ ਕੀ ਅਪੀਲ ਆ ਜੀ ਬਾਈ ਜੀ ਦੇਖੋ ਇਹ ਨੌਜਵਾਨਾਂ ਨੂੰ ਇਹ ਅਪੀਲ ਆ ਜੀ ਇਹ ਜਿਹੜੀਆਂ ਵੋਟਾਂ ਹੈ ਇਹ ਆਉਂਦੀਆਂ ਰਹਿੰਦੀਆਂ ਜੀ ਜੀ ਸਭ ਤੋਂ ਵੱਡਾ ਮੈਸੇਜ ਇਹੀ ਹੈ ਜੀ ਅਸੀਂ ਕਹਿਣਾ ਚਾਹੁੰਦੇ ਹੱਥ ਬੰਨ ਕੇ ਵੀ ਭਾਈ ਕੋਈ ਆਸ ਮੇ ਲੜੋ ਨਾ ਜੀ ਆਸ ਮੇ ਏਕਤਾ ਰੱਖੋ ਜੀ ਤੇ ਅਮਨ ਨਾਲ ਵੋਟਾਂ ਪੈ ਜਾਣ ਵਧੀਆ ਸੁੱਖ ਸ਼ਾਂਤੀ ਨਾਲ ਜੀ ਤੇ ਕੋਈ ਆਸ ਮੇ ਲੜਾਈ ਝਗੜਾ ਨਾ ਕਰੋ ਜੀ ਕਿਉਂਕਿ ਲੜਾਈ ਝਗੜਾ ਕਰਾਂਗੇ ਆਪਣੇ ਪਿੰਡ ਦਾ ਮਾਹੌਲ ਖਰਾਬ ਹੋਊਗਾ ਜੀ ਤੇ ਐਵੇਂ ਮਾਹੌਲ ਖਰਾਬ ਕਰਨ ਦੀ ਲੋੜ ਨਹੀਂ ਵਧੀਆ ਉਹਦੀਆਂ ਵੋਟਾਂ ਪਾ ਕੇ ਸੁੱਖ ਸ਼ਾਂਤੀ ਨਾਲ ਦੇ ਖੇਡਦੇ ਆਪਦੇ ਘਰੋਂ ਘਰੀ ਭਾਈਚਾਰਾ ਬਣਾ ਕੇ ਰੱਖੋ ਠੀਕ ਹੈ ਹਾਂਜੀ ਹਾਂਜੀ ਇਹ ਸੀ ਬਾਈ ਸੰਪੂਰਨ ਸਿੰਘ ਜੀ ਵਾਰਡ ਨੰਬਰ 6 ਦੀ ਜੋ ਪੂਲਿੰਗ ਬੂਥ ਤੇ ਬੈਠੀ ਸੀ ਬਹੁਤ ਸੋਹਣੇ ਵਿਚਾਰ ਬਾਈ ਹੋਰਾਂ ਨੇ ਦੱਸੇ ਆਪਾਂ ਨੂੰ ਧੰਨਵਾਦ ਬਾਈ ਜੀ ਬਾਈ ਜੀ ਕੀ ਹਾਲ ਚਾਲ ਹੈ ਬਹੁਤ ਵਧੀਆ ਜੀ ਬਾਈ ਜੀ ਕਿੰਨਾ ਅੱਜ ਪੋਲਿੰਗ ਬੂਥ ਲਾਇਆ ਇਹ ਜੀ ਕਾਲਾ ਸਿੰਘ ਫੌਜੀ ਠੀਕ ਹੈ ਜੀ 8 ਨੰਬਰ ਵਾਰਡ ਤੋਂ 8 ਨੰਬਰ ਵਾਰਡ ਤੋਂ ਠੀਕ ਹੈ ਜੀ ਪੰਚਪਾਤੇ ਜੀ ਉਮੀਦਵਾਰ ਪੰਚਪਾਤ ਕਿਹੋ ਜਿਹੇ ਇਨਸਾਨ ਆ ਜੀ ਕਾਲਾ ਸਿੰਘ ਜੀ ਚੰਗੇ ਇਨਸਾਨ ਆ ਜੀ ਪੜ੍ਹੇ ਲਿਖੇ ਆਦਮੀ ਆ ਜੀ ਬਾਈ ਜੀ ਪਿੰਡ ਵੱਲੋਂ ਕਿਹੋ ਜਿਹਾ ਸਾਥ ਮਿਲ ਰਿਹਾ ਬਹੁਤ ਵਧੀਆ ਜੀ ਜੀ ਪਿੰਡ ਵਾਸੀਆਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ ਜੀ ਬਸ ਜੀ ਪੜ੍ਹਿਆ ਲਿਖਿਆ ਇਨਸਾਨ ਚੁਣੋ ਜਿਹੜਾ ਪਿੰਡ ਦਾ ਵਿਕਾਸ ਕਰੇ ਜੀ ਹੋਰ ਬਾਈ ਜੀ ਕੀ ਅਪੀਲ ਹੈ ਪਿੰਡ ਵਾਸੀਆਂ ਨੂੰ ਪਿੰਡ ਵਾਸੀਆਂ ਨੂੰ ਤਾਂ ਬਸ ਆਹੀ ਅਪੀਲ ਹੈ ਜੀ ਵੀ ਚੰਗਾ ਪੜ੍ਹਿਆ ਲਿਖਿਆ ਇਨਸਾਨ ਦੀ ਚੋਣ ਕਰੋ ਜੀ ਅੱਗੇ ਵਾਸਤੇ ਜਿਹੜਾ ਪਿੰਡ ਦਾ ਵਿਕਾਸ ਕਰੇ ਠੀਕ ਬਾਈ ਜੀ ਪੁਲਿਸ ਪ੍ਰਸ਼ਾਸਨ ਦਾ ਕਿਹੋ ਜਿਹਾ ਪ੍ਰਬੰਧ ਹੈ ਬਹੁਤ ਵਧੀਆ ਪ੍ਰਬੰਧ ਹੈ ਜੀ ਲਗਭਗ ਕਿੰਨੀ ਕੁ ਵੋਟ ਪੋਲ ਹੋ ਜੂ ਜੀ ਵੋਟ 80% ਪੋਲ ਹੋ ਜੂਗੀ ਜੀ ਠੀਕ ਹੈ ਜੀ ਬਾਈ ਜੀ ਹੋਰ ਇੱਕ ਬੇਨਤੀ ਸਪੈਸ਼ਲ ਮੇਰੇ ਵੱਲੋਂ ਕਰਨੀ ਚਾਹੁੰਦੇ ਹੋ ਵੀ ਸੁੱਖ ਸ਼ਾਂਤੀ ਰੱਖੋ ਭਾਈਚਾਰਾ ਕਾਇਮ ਰੱਖੀਏ ਹਾਂਜੀ ਜ਼ਰੂਰ ਸੁੱਖ ਸ਼ਾਂਤੀ ਰੱਖੋ ਭਾਈਚਾਰਾ ਕਾਇਮ ਰਹੇ ਜੀ ਆਪਦਾ ਜਦੋਂ ਵੋਟਾਂ ਪੋਲ ਹੋ ਗਿਆ ਉਦੋਂ ਆਪਦਾ ਘਰੇ ਘਰੀ ਜਾਓ ਧੰਨਵਾਦ ਜੀ ਮਿਹਰਬਾਨੀ ਬਾਈ ਜੀ ਕੀ ਹਾਲ ਚਾਲ ਨੇ ਠੀਕ ਹੈ ਵਧੀਆ ਜੀ
ਜੋ ਸੁਖਦੇਵ ਸਿੰਘ ਜੀ ਕਾਲਾ ਫੌਜੀ ਨੇ ਕਿਹੋ ਜਿਹੇ ਇਨਸਾਨ ਨੇ ਜੀ ਤੁਸੀਂ ਉਹਨਾਂ ਦੇ ਪੋਲਿੰਗ ਬੂਥ ਤੇ ਬੈਠੋ ਬਹੁਤ ਵਧੀਆ ਇਨਸਾਨ ਹੈ ਜੀ ਠੀਕ ਹੈ ਜੀ ਹਾਂ ਦੇਸ਼ ਦੇ ਰਖਵਾਲੇ ਪਹਿਲਾਂ ਫੌਜ ਚੋਂ ਰਿਟਾਇਰਮੈਂਟ ਹੋਏ ਨੇ ਜੀ ਵਧੀਆ ਇਹਦਾ ਘਰੇ ਵੀ ਮਾਣਦਾਨ ਬਹੁਤ ਆ ਆਣ ਗਵਾਣ ਪਿੰਡ ਜੀ ਆਣ ਦਾ ਬਹੁਤ ਆ ਪਿੰਡ ਦੇ ਵਿੱਚ ਹਰਮਨ ਪਿਆਰੇ ਬੰਦੇ ਨੇ ਜੀ ਬਹੁਤ ਵਧੀਆ ਜਿੰਨਾ ਕਦੇ ਜੀ ਠੀਕ ਹੈ ਅੱਜ ਤੱਕ ਕਿਸੇ ਨਾਲ ਕੋਈ ਨੇ ਬਹਿਸ ਬਾਜੀ ਨਹੀਂ ਕੀਤੀ ਕਿਸੇ ਨਾਲ ਹਾਰਟ ਅਟੈਕ ਨਹੀਂ ਦੀ ਠੀਕ ਹੈ ਜੀ ਹਰ ਇੱਕ ਨੂੰ ਹੱਸਕੇ ਮਿਲਦਾ ਹੈ ਬਈ ਪਿੰਡ ਦੇ ਵਿੱਚ ਬਹੁਤ ਵੱਡਾ ਪਿੰਡ ਹੈ ਜੀ ਹਨਾ ਬਾਈ ਨੇ ਦੱਸਿਆ ਵੀ 80% ਵੋਟ ਪੋਲ ਹੋ ਜੂਗੀ ਹਾਂਜੀ ਹੋਰ ਨੌਜਵਾਨ ਵੀਰ ਫਿਰਦੇ ਨੇ ਜਿਵੇਂ ਆ ਬੱਚੇ ਫਿਰਦੇ ਇਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ ਇਹਨਾਂ ਨੂੰ ਸੁਨੇਹਾ ਇਹੀ ਆ ਬਾਈ ਵੀ ਆਪਦਾ ਆਪਣਾ ਇੱਕ ਤਾਂ ਨਸ਼ੇ ਪੱਤੇ ਤੋਂ ਬਚੋ ਇੱਕ ਕਿਹਦੀ ਉਂਗਲਬਾਜ਼ੀ ਤੋਂ ਹੁੱਲੜਬਾਜ਼ੀ ਤੋਂ ਬਚੋ ਜੀ ਤੇ ਆਪਦਾ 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 ਘਰ ਵੇਖ ਕੇ ਪੈਰ ਵੱਟੋ ਇਹਦੀ ਉਂਗਲ ਤੇ ਨਾ ਚੜੋ ਠੀਕ ਹੈ ਧੰਨਵਾਦ ਜੀ ਹਾਂਜੀ ਦੋਸਤੋ ਹੁਣ ਆਪਣਾ ਅੰਤਰਰਾਸ਼ਟਰੀ ਕਬੱਡੀ ਖਿਡਾਰੀ ਸੁਖਚੈਨ ਸਿੰਘ ਜੀ ਚੈਣੀ ਪਥਰਾਲਾ ਬੈਠੇ ਨੇ ਵਾਰਡ ਨੰਬਰ 8 ਦੇ ਵਿੱਚ ਆਪਾਂ ਗੱਲਬਾਤ ਕਰਦੇ ਹਾਂ ਬਾਈ ਨਾਲ ਤੇ ਗੱਲ ਪੁੱਛਦੇ ਹਾਂ ਇਹਨਾਂ ਦੇ ਕੀ ਸੁਝਾਅ ਨੇ ਸੁਖਦੇਵ ਸਿੰਘ ਕਾਲੇ ਫੌਜੀ ਬਾਰੇ ਤੇ ਪੁਲਿਸ ਪ੍ਰਸ਼ਾਸਨ ਦਾ ਕਿਹੋ ਜਿਹਾ ਪ੍ਰਬੰਧ ਹੈ ਪਿੰਡ ਵਾਸੀਆਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਬਾਈ ਸਤਿ ਸ੍ਰੀ ਅਕਾਲ ਜੀ ਸਤਿ ਸ੍ਰੀ ਅਕਾਲ ਜੀ ਕੀ ਹਾਲ ਚਾਲ ਹੈ ਠੀਕ ਠਾਕ ਜੀ ਬਹੁਤ ਵਧੀਆ ਜੀ ਬਾਈ ਤੁਸੀਂ ਇੱਕ ਸਾਬਕਾ ਕਬੱਡੀ ਖਿਡਾਰੀ ਹੋ ਹਾਂਜੀ ਪਿੰਡ ਵਾਸੀਆਂ ਨੂੰ ਖਾਸ ਕਰਕੇ ਕੀ ਅਪੀਲ ਕਰਨਾ ਚਾਹੁੰਦੇ ਨੌਜਵਾਨ ਵੀਰ ਨੂੰ ਮੈਂ ਸ਼ੁਰੂ ਇੱਥੇ ਕਰੂੰਗਾ ਇੱਕ ਤਾਂ ਨਸ਼ੇ ਤੋਂ ਬਚੋ ਜੀ ਜੀ ਚੰਗੇ ਬੰਦੇ ਨੂੰ ਹੁਣ ਪੰਚ ਬਣਾਓ ਚੰਗੇ ਨੂੰ ਸਰਪੰਚ ਬਣਨਾ ਚਾਹੀਦਾ ਜੀ ਪਿੰਡ ਦਾ ਕੰਮ ਕਰੇ ਜੀ ਨਸ਼ਿਆਂ ਪੱਤਿਆਂ ਤੇ ਮਾੜਾ ਮੋਟਾ ਕੰਟਰੋਲ ਰੱਖੇ ਜਿੰਨਾ ਹੋ ਸਕਦਾ ਜੀ ਹਾਂ ਬਈ ਹੋਰ ਮੰਨ ਕੇ ਚਲੋ ਪੁਲਿਸ ਪ੍ਰਸ਼ਾਸਨ ਦਾ ਕਿਹੋ ਜਿਹਾ ਪ੍ਰਬੰਧ ਹੈ ਬਹੁਤ ਵਧੀਆ ਜੀ ਹਾਂ ਮਾਹੌਲ ਬਹੁਤ ਵਧੀਆ ਰਿਹਾ ਜੀ ਹਾਂਜੀ ਕਿੰਨੇ ਕੁ ਵੋਟ ਪੋਲ ਹੋ ਜੂ ਲਗਭਗ ਜੀ ਵੋਟ ਹੋ ਸਕਦੇ 80% ਜੀ ਠੀਕ ਹੈ ਜੀ ਜੋ ਤੁਸੀਂ ਅੱਜ ਪੋਲਿੰਗ ਬੂਥ ਤੇ ਬੈਠੇ ਹੋ ਸੁਖਦੇਵ ਸਿੰਘ ਜੀ ਕਾਲਾ ਫੌਜੀ ਦੇ ਪੋਲਿੰਗ ਬੂਥ ਤੇ ਬੈਠੇ ਹੋ ਤੁਸੀਂ ਹਾਂਜੀ ਹਾਂ ਤੇ ਕਿਹੋ ਜਿਹੇ ਇਨਸਾਨ ਨੇ ਜੀ ਬਹੁਤ ਵਧੀਆ ਜੀ ਠੀਕ ਹੈ ਜੀ ਹਾਂਜੀ ਬਹੁਤ ਵਧੀਆ ਰੱਜੇ ਪੁੱਜੇ ਇਨਸਾਨ ਨੇ ਜੀ ਪੂਰੇ ਜੀ ਆਪ ਜੀ ਨੂੰ ਉਮੀਦ ਆ ਵੀ ਇਹ ਪਿੰਡ ਨੂੰ ਅੱਗੇ ਲੈ ਕੇ ਜਾਣਗੇ ਹਾਂਜੀ ਹਾਂ ਜ਼ਰੂਰ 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 ਧੰਨਵਾਦ ਬਾਈ ਜੀ ਮਿਹਰਬਾਨੀ ਜੀ ਬਾਈ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਜੀ ਕੀ ਹਾਲ ਚਾਲ ਠੀਕ ਹੋ ਜੀ ਹਾਂਜੀ ਵਧੀਆ ਬਾਈ ਕੀ ਨਾਮ ਆਪਣਾ ਗੁਰਮੇਲ ਸਿੰਘ ਜੀ ਗੁਰਮੇਲ ਸਿੰਘ ਜੀ ਪੋਲਿੰਗ ਬੂਥ ਤੇ ਬੈਠੇ ਹੋ ਕਿੰਨਾ ਪੋਲਿੰਗ ਬੂਥ ਲੱਗੇ ਜੀ ਗੁਰਦੀਪ ਸਿੰਘ ਬਿਸੂ ਦਾ ਜੀ ਠੀਕ ਹੈ ਜੀ ਮੈਂਬਰ ਪਾ ਜੀ ਮੈਂਬਰ ਦਾ ਜੀ ਪੰਚ ਦਾ ਜੀ ਹਾਂਜੀ ਕਿਹੋ ਜਿਹੇ ਇਨਸਾਨ ਹੈ ਗੁਰਦੀਪ ਸਿੰਘ ਬਿਸੂ ਜੀ ਵਧੀਆ ਇਨਸਾਨ ਹੈ ਜੀ ਠੀਕ ਹੈ ਜੀ ਬਾਈ ਜੀ ਪੁਲਿਸ ਪ੍ਰਸ਼ਾਸਨ ਦਾ ਕਿਹੋ ਜਿਹਾ ਪ੍ਰਬੰਧ ਹੈ ਬਹੁਤ ਵਧੀਆ ਪ੍ਰਬੰਧ ਹੈ ਜੀ ਠੀਕ ਹੈ ਜੀ ਪਿੰਡ ਵਾਸੀਆਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ ਜੀ ਅਪੀਲ ਆਹੀ ਹੈ ਅਮਨ ਚੰਤੀ ਨਾਲ ਵੋਟਾਂ ਪਾਓ ਜੀ ਤੇ ਕਰੇ ਜਾਓ ਜੀ ਤੇ ਹੋਰ ਮੰਨ ਲਓ ਵੀ ਨੌਜਵਾਨ ਵੀਰ ਆ ਜੋ ਕਈ ਵਾਰੀ ਕੁਛ ਵੀਰ ਤਰਾਹੇ ਪਏ ਗਲਤ ਨੀਤੀਆਂ ਚ ਪੈ ਗਏ ਉਹਨਾਂ ਨੂੰ ਕੀ ਅਪੀਲ ਹੈ ਜੀ ਨਹੀਂ ਮਾੜੀ ਗੱਲ ਹੈ ਜੀ ਨਸ਼ੇ ਪੱਤੇ ਤੋਂ ਆਪਦਾ ਰਹਿਤ ਕਰਨ ਜੀ ਸੋਚ ਸਮਝ ਕੇ ਕੰਮ ਕਰਨਾ ਆਪਦਾ ਜੀ ਬਾਈ ਸੋਨੂੰ ਉਮੀਦ ਆ ਵੀ ਬਾਈ ਗੁਰਦੀਪ ਸਿੰਘ ਬਿਸੂ ਜਦੋਂ ਮੈਂਬਰ ਬਣ ਗਏ ਪੰਚ ਬਣ ਗਏ ਤੇ ਪਿੰਡ ਨੂੰ ਅੱਗੇ ਲੈ ਕੇ ਜਾਣਗੇ ਤੇ ਪਿੰਡ ਦੇ ਵਿਕਾਸ ਨੂੰ ਕਰਾਉਣਗੇ ਤੇ ਜੋ ਪਿੰਡ ਦੇ ਵਿੱਚ ਨਸ਼ੇ ਪੱਤੇ ਉਹਨਾਂ ਨੂੰ ਖਤਮ ਕਰਾਇਆ ਜਾ ਸਕਦਾ ਹਾਂਜੀ ਹਾਂਜੀ ਬਿਲਕੁਲ ਹੋਊਗਾ ਜੀ ਉਮੀਦ ਆ ਤੁਹਾਨੂੰ ਜੀ ਉਮੀਦ ਹੈ ਠੀਕ ਹੈ ਬਾਈ ਹੋਰ ਤੁਸੀਂ ਕੀ ਪਿੰਡ ਵਾਸੀਆਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ ਪਿੰਡ ਨੂੰ ਆਹੀ ਅਪੀਲ ਹੈ ਜੀ ਨਸ਼ੇ ਪੱਤੇ ਤੋਂ ਬਦਰੋ ਉਹਦਾ ਕਮਾਈ ਕਰੋ ਖਾਓ ਮੌਜਾ ਮਾਰੋ ਗੁਰਦੀਪ ਸਿੰਘ ਬਿਸੂ ਆ ਜੋ ਇਹ ਕਿਹੋ ਜਿਹੇ ਇਨਸਾਨ ਮੈਂ ਦੁਬਾਰੇ ਪੁੱਛਦਾ ਕਿਹੋ ਜਿਹੇ ਇਨਸਾਨ ਨੇ ਵਧੀਆ ਇਨਸਾਨ ਆ ਕਿਸੇ ਚੀਜ਼ ਦੀ ਭੁੱਖ ਤਾਂ ਨਹੀਂ ਨਾ ਜੀ ਨਾ ਰੱਜੇ ਪੁੱਜੇ ਇਨਸਾਨ ਨੇ ਪੁੱਜੇ ਇਨਸਾਨ ਆ ਜੀ ਪੂਰੇ ਵਧੀਆ ਠੀਕ ਹੈ ਧੰਨਵਾਦ ਜੀ ਮਿਹਰਬਾਨੀ ਬਾਈ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਬਾਈ ਕੀ ਹਾਲ ਚਾਲ ਠੀਕ ਠਾਕ ਜੀ ਠੀਕ ਠਾਕ ਜੀ ਬਹੁਤ ਵਧੀਆ ਕੀ ਨਾਮ ਹੈ ਜੀ ਆਪ ਜੀ ਦਾ ਮਹਿਮਾ ਸਿੰਘ ਮਹਿਮਾ ਸਿੰਘ ਜੀ ਕਿੰਨਾ ਦਾ ਪੋਲਿੰਗ ਬੂਥ ਲਾਇਆ ਇਹ ਬਲਦੇਵ ਸਿੰਘ ਦਾ ਠੀਕ ਹੈ ਜੀ ਇਹ ਆਪਣੇ ਪੰਚ ਬੰਡ ਜਾ ਰਹੇ ਜੀ ਹਾਂਜੀ ਹਾਂਜੀ ਬਲਦੇਵ ਸਿੰਘ ਜੀ ਕਿਹੋ ਜਿਹੇ ਇਨਸਾਨ ਨੇ ਜੀ ਇਹ ਬਹੁਤ ਵਧੀਆ ਬਾਈ ਜੀ ਪੜ੍ਹਿਆ ਲਿਖਿਆ ਬੰਦਾ ਹੈ ਠੀਕ ਹੈ ਜੀ ਬਹੁਤ ਚੰਗਾ ਇਨਸਾਨ ਹੈ ਜੀ ਚੰਗੇ ਕੰਮ ਕਰਨ ਵਾਲਾ ਸਾਂਝੇ ਜੀ ਤੇ ਇਹਦੀ ਬਹੁਤ ਵਧੀਆ ਮਤਲਬ ਵੀ ਸੋਚ ਹੈ ਜੀ ਸੋਚ ਹੈ ਬਹੁਤ ਵਧੀਆ ਇੱਜ਼ਤ ਹੈ ਜੀ ਬਹੁਤ ਵਧੀਆ ਮਤਲਬ ਵੀ ਗਾਹਾਂ ਭਵਿੱਖ ਨੂੰ ਲਿਜਾਣ ਵਾਲਾ ਬੰਦਾ ਹੈ ਜੀ ਬਾਈ ਜੀ ਵੱਡਾ ਪਿੰਡ ਹੈ ਪਿੰਡ ਵਾਸੀਆਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ ਪਿੰਡ ਵਾਸੀਆਂ ਨੂੰ ਤਾਂ ਮਤਲਬ ਵੀ ਅਪੀਲ ਕਰਨੀ ਚਾਹੁੰਦੇ ਹਾਂ ਵੀ ਅਮਨ ਸ਼ਾਂਤੀ ਨਾਲ ਇਲੈਕਸ਼ਨ ਹੋਣ ਜੀ ਸੁਖ ਸ਼ਾਂਤੀ ਨਾਲ ਮਤਲਬ ਵੀ ਇਹ ਵਧੀਆ ਕੰਮਕਾਰ ਹੋਵੇ ਜੀ ਗਾਹਾਂ ਨੂੰ ਚੰਗੇ ਕੰਮ ਚੱਲਣ ਜੀ ਬਾਈ ਜੀ ਪੁਲਿਸ ਪ੍ਰਸ਼ਾਸਨ ਦਾ ਕਿਹੋ ਜਿਹਾ ਪ੍ਰਬੰਧ ਹੈ ਜੀ ਵੱਡਾ ਪਿੰਡ ਹੈ ਜੀ ਜ਼ਿਆਦਾ ਪੁਲਿਸ ਪ੍ਰਸ਼ਾਸਨ ਦਾ ਤਾਂ ਵੀਰ ਮੇਰਿਆ ਮਤਲਬ ਵੀ ਹੈਗਾ ਵੀ ਇਹ ਪਹਿਲੀ ਗੱਲ ਤਾਂ ਭਰਪੇ ਦਾ ਪਿੰਡ ਹੈ ਜੀ ਲੜਾਈ ਝਗੜਿਆਂ ਤੋਂ ਮਤਲਬ ਵੀ ਬਹੁਤ ਪਹਿਲਾਂ ਤੋਂ ਲਾ ਕੇ ਬਚਤ ਰਹਿੰਦੀ ਆਈ ਹੈ ਜੀ ਹੁਣ ਵੀ ਮਤਲਬ ਵੀ ਬਚਤ ਰਹਿਣ ਦੀ ਅਪੀਲ ਹੈ ਵੀ ਭਾਈ ਬਚਤ ਰੱਖੋ ਜੀ ਧੰਨਵਾਦ ਜੀ ਵੀਰ ਬਾਈ ਇਹ ਸੀ ਵਾਰਡ ਨੰਬਰ 10 ਦੇ ਪੋਲਿੰਗ ਬੂਥ ਤੇ ਬਾਈ ਮਹਿਮਾ ਸਿੰਘ ਜੀ ਜਿਨ੍ਹਾਂ ਦਾ ਉਮੀਦਵਾਰ ਆ ਬਾਈ ਬਲਦੇਵ ਸਿੰਘ ਜੀ ਤੇ ਆਪਾਂ ਉਹਨਾਂ ਨਾਲ ਗੱਲਬਾਤ ਕੀਤੀ ਆ ਤੇ ਉਹਨਾਂ ਦੇ ਵਿਚਾਰ ਸੁਣੇ ਨੇ ਉਹਨਾਂ ਨੇ ਬਹੁਤ ਸੋਹਣੇ ਵਿਚਾਰ ਦਿੱਤੇ ਧੰਨਵਾਦ ਜੀ ਬਾਈ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਕੀ ਹਾਲ ਚਾਲ ਠੀਕ ਹੋ ਜੀ ਠੀਕ ਹੈ ਵਧੀਆ ਜੀ ਬਾਈ ਕੀ ਨਾਮ ਆ ਪਹਿਲਾਂ ਨਾਮ ਦੱਸੋ ਜੀ ਚਮਕੌਰ ਸਿੰਘ ਜੀ ਚਮਕੌਰ ਸਿੰਘ ਜੀ ਇੱਕ ਪੋਲਿੰਗ ਬੂਥ ਤੇ ਬੜੇ ਕਿੰਨਾ ਪੋਲਿੰਗ ਬੂਥ ਲੱਗਿਆ ਜੀ ਇਹ ਜਸਵੰਤ ਸਿੰਘ ਦਾ ਜੀ ਠੀਕ ਹੈ ਜੀ ਇਹ ਆਪਣੇ ਪੰਚ ਦਾ
ਹੋਰ ਪਿੰਡ ਵਾਸੀਆਂ ਨੂੰ ਕੀ ਅਪੀਲ ਕਰਨੀ ਚਾਹੁੰਦੇ ਹੋ ਜੀ? ਪਿੰਡ ਵਾਸੀਆਂ ਤੇ ਇਹੀ ਅਪੀਲ ਕਰਨਾ ਚਾਹੁੰਦਾ ਵੀ ਰਲ ਮਿਲ ਕੇ ਵੋਟਾਂ ਤਾਂ ਆਉਂਦੀਆਂ ਜਾਂਦੀਆਂ ਰਹਿਣਗੀਆਂ, ਪਰ ਆਪਸੇ ਪਿਆਰ ਬਣਾਈ ਰੱਖਣਾ ਜੀ, ਇਹੀ ਹੈ ਭਾਈਚਾਰਾ ਕਾਇਮ ਰੱਖੋ, ਭਾਈਚਾਰਾ ਕਾਇਮ। ਧੰਨਵਾਦ ਜੀ, ਬਿਲਕੁਲ। ਚਲੋ ਜੀ, ਬਾਪੂ ਜੀ ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ? ਠੀਕ ਹੋ ਜੀ? ਠੀਕ ਠਾਕ, ਮੌਜ ਬਣੀ ਆ। ਕੀ ਨਾਮ ਆ ਜੀ? ਮੇਰਾ ਨਾਮ ਮਾਦਲ ਸਿੰਘ, ਨੰਬਰਦਾਰ। ਨੰਬਰਦਾਰ ਜੀ, ਪਿੰਡ ਪਥਰਾਲਾ ਦੇ ਵਿੱਚ ਜਿਵੇਂ ਪੰਜਾਬ ਦੇ ਵਿੱਚ ਇਲੈਕਸ਼ਨ ਹੋ ਰਿਹਾ, ਹਾਂਜੀ, ਪਿੰਡ 'ਚ ਵੀ ਵੋਟਾਂ ਪੈ ਰਹੀਆਂ ਨੇ, ਹਾਂਜੀ, ਪਿੰਡ ਵਾਸੀਆਂ ਨੂੰ ਕੀ ਖਾਸ ਅਪੀਲ ਕਰਨਾ ਚਾਹੁੰਦੇ ਹੋ? ਮੈਂ ਇਹੀ ਕਹਿੰਦਾ ਵੀ ਵੋਟ ਪਾਓ ਤੇ ਕਰੋ ਕੁਝ, ਜਾਓ ਰੌਲਾ ਰੱਪਾ ਨਾ ਪਾਓ। ਠੀਕ ਹੈ ਜੀ, ਇਹ ਰੌਲਾ ਰੱਪਾ ਮਾੜਾ ਹੁੰਦਾ ਪਿੰਡ 'ਚ ਜੀ। ਸਾਰਾ ਭਾਈਚਾਰਾ ਇੱਕੋ ਹੀ ਬਣਾ ਕੇ ਰੱਖੋ ਜੀ, ਭਾਵੇਂ ਹਰੀਜਨ ਹੈ, ਜ਼ਿਮੀਂਦਾਰ ਹੈ, ਕੋਈ ਵੀ ਹੈ, ਸਾਰਿਆਂ ਨਾਲ ਭਾਈਚਾਰਾ ਬਣਾ ਕੇ ਰੱਖੋ। ਠੀਕ ਹੈ ਜੀ। ਬਾਪੂ ਜੀ, ਤੁਸੀਂ ਜਸਵੰਤ ਸਿੰਘ ਜੀ ਦੇ ਪੋਲਿੰਗ ਬੂਥ ਤੇ ਬੈਠੋ, ਜਸਵੰਤ ਸਿੰਘ ਕਿਹੋ ਜਿਹਾ ਇਨਸਾਨ ਆ ਜੀ? ਵੀ ਇਹ ਤਾਂ ਬਾਹਲਾ ਬੀਬਾ ਬੰਦਾ ਹੈ। ਠੀਕ ਹੈ ਜੀ, ਇਹ ਇੰਨਾ ਬੀਬਾ ਬੰਦਾ ਹੈ, ਕਿਸੇ ਦੇ ਵਿਆਹ ਸਾਦੀ ਹੈ, ਇਹਨੇ ਜਾ ਕੇ ਜੂਠੇ ਭਾਂਡੇ ਚੱਕਣੇ ਨੇ, ਅਗਲੇ ਦੇ ਘਰੇ ਕੰਮ ਕਰਨਾ, ਨਾ ਇਹਨੇ ਦਾਰੂ ਪੀਣੀ ਹੈ, ਨਾ ਪਿਆਲਾ ਪੀਣਾ। ਬੜਾ ਸ਼ਰੀਫ ਬੰਦਾ, ਜਿੰਨਾ ਵੀ ਕੋਈ ਆਖਦੇ, ਜੇ ਇਹਨੂੰ ਇੱਕ ਬੰਦਾ ਵੀ ਨਿੰਦ ਜੇ, ਮੈਂ ਦੇਣਦਾਰ ਹਾਂ ਜੀ। ਜੇ ਜਸਵੰਤ ਨੂੰ ਇੱਕ ਬੰਦਾ ਵੀ ਨਿੰਦ ਜੇ ਵੀ ਇਹ ਬੰਦੇ 'ਚ ਆਹ ਖਾਮੀ ਹੈ, ਮੈਂ ਦੇਣਦਾਰ ਹਾਂ ਜੀ। ਹਾਂਜੀ, ਇਹ ਸੀ ਸਰਦਾਰ ਮਾਲ ਸਿੰਘ, ਨੰਬਰਦਾਰ ਦੇ ਵਿਚਾਰ ਸੁਣਿਆ ਆਪਾਂ, ਉਹਨਾਂ ਨੇ ਆਪਣੇ ਕੈਂਡੀਡੇਟ ਦੀ ਵੀ ਵਿੱਚ ਬਾਰੇ ਦੱਸਿਆ ਅਤੇ ਪਿੰਡ ਵਾਸੀਆਂ ਨੂੰ ਖਾਸ ਅਪੀਲ ਕੀਤੀ ਹੈ। ਮੈਂ ਆਸ ਕਰਦਾ ਪਿੰਡ ਵਾਸੀ ਇਸ ਖਾਸ ਅਪੀਲ 'ਤੇ ਬਾਪੂ ਜੀ 'ਤੇ ਅਮਲ ਕਰਨਗੇ। ਧੰਨਵਾਦ ਜੀ। ਬਾਈ ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ? ਠੀਕ ਹੋ ਜੀ? ਬਹੁਤ ਵਧੀਆ। ਬਾਈ ਕੀ ਨਾਮ ਹੈ? ਮੇਰਾ ਨਾਮ ਗੁਰਸੇਵਕ ਸਿੰਘ ਹੈ ਜੀ। ਠੀਕ ਹੈ ਬਾਈ, ਕਿੰਨਾ ਦੇ ਪੋਲਿੰਗ ਬੂਥ 'ਤੇ ਬੈਠੋ ਅੱਜ? ਇਹ ਮਨਜੀਤ ਕੌਰ ਹੈ ਜੀ, ਆਪਣਾ ਜੀ ਚੋਣ ਸ਼ਾਨ ਬਾਲਟੀ ਇਹਨਾਂ ਦਾ ਜੀ, ਇਹ ਸਰਪੰਚ ਲਈ ਲੜ ਰਿਹਾ ਚੋਣ, ਸਰਪੰਚ ਪਦ ਦਾ ਦਾਅਵਾਦਾਰ ਹੈ ਜੀ। ਹਾਂਜੀ ਹਾਂਜੀ। ਮਨਜੀਤ ਕੌਰ ਜੀ ਕਿਹੋ ਜਿਹੇ ਇਨਸਾਨ ਆ ਜੀ? ਬਹੁਤ ਵਧੀਆ ਇਨਸਾਨ ਆ ਜੀ, ਸਾਰਾ ਪਰਿਵਾਰ ਵਧੀਆ ਹੈ ਜੀ, ਸਾਰੇ ਓਕੇ ਆ ਜੀ, ਬਹੁਤ ਵਧੀਆ ਜੀ। ਪਿੰਡ ਦੇ ਵਿੱਚੋਂ ਕਿਹੋ ਜਿਹਾ ਰਿਸਪੌਂਸ ਮਿਲ ਰਿਹਾ ਜੀ ਭਾਈ? ਠੀਕ ਹੈ ਜੀ, ਬਹੁਤ ਵਧੀਆ ਮਿਲੀ ਜਾਂਦਾ ਜੀ। ਹਾਂ, ਪਿੰਡ ਵਾਸੀਆਂ ਨੂੰ ਖਾਸ ਕੀ ਅਪੀਲ ਕਰਨਾ ਚਾਹੁੰਦੇ ਹੋ ਜੀ? ਇਹੀ ਹੈ ਕਿ ਵਧੀਆ ਬੰਦਾ ਚੁਣੋ ਬਸ, ਸਾਰੇ ਜੀ ਜਿਹੜਾ ਚੰਗਾ ਲੱਗਦਾ ਵੋਟ ਕਰੋ ਜੀ। ਨੌਜਵਾਨ ਵੀਰਾਂ ਨੂੰ ਤੇ ਹੋਰ ਪਿੰਡ ਵਾਸੀਆਂ ਨੂੰ ਖਾਸ ਅਪੀਲ ਕੀ ਹੈ ਜੀ? ਅਪੀਲ ਇਹੀ ਹੈ, ਇਲੈਕਸ਼ਨ ਚੱਲੀ ਜਾਂਦਾ, ਆਪਦਾ ਸ਼ਾਂਤੀ ਬਣਾ ਕੇ ਰੱਖੋ, ਵਧੀਆ ਰਹੋ ਢੰਗ ਨਾਲ, ਪਰ ਫਰਕ ਆਪਦਾ ਕਿਸੇ ਨਾਲ ਬੋਲਣ ਦੀ ਲੋੜ ਨਹੀਂ, ਕੁਛ ਨਹੀਂ, ਸਹੀ ਤਾਂ ਵਧੀਆ ਇਹ ਪ੍ਰੋਗਰਾਮ ਆਪਣਾ ਨਿਬੜਿਆ ਜਿਹੜਾ ਜੀ। ਬਾਈ ਜੀ, ਤੁਸੀਂ ਮਨਜੀਤ ਕੌਰ ਦੇ ਪੋਲਿੰਗ ਬੂਥ ਤੇ ਬੈਠੇ ਹੋ, ਤੁਹਾਨੂੰ ਉਮੀਦ ਹੈ ਵੀ ਜਦੋਂ ਮਨਜੀਤ ਕੌਰ ਜੀ ਸਰਪੰਚ ਬਣ ਗਏ ਉਦੋਂ ਬਾਅਦ ਦੇ ਵਿੱਚ ਇਹ ਪਿੰਡ ਨੂੰ ਵਿਕਾਸ ਵੱਲ ਲੈ ਕੇ ਜਾਣਗੇ? ਹਾਂਜੀ, ਲੈ ਕੇ ਜਾਣਗੇ, ਕਰਨਗੇ। ਤੁਹਾਡੇ ਪਿੰਡ ਦੇ ਵਿੱਚ ਕਈ ਮੁੱਦੇ ਆ, ਜਿਵੇਂ ਇੱਕ ਵਾਟਰ ਬਾਕਸ ਦਾ ਮੁੱਦਾ ਜੀ, ਇੱਕ ਖਾਸ ਕਰਕੇ ਬੱਚਾਂ ਵਾਸਤੇ ਖੇਡ ਕਰਾਉਣਾ ਜੀ, ਪਹਿਲ ਕਿਸ ਚੀਜ਼ ਨੂੰ ਦਿਓਗੇ ਜੀ? ਸਾਰੇ ਕੰਮ ਪਹਿਲ ਵਾਲੇ ਆ ਜੀ, ਸਾਰਿਆਂ ਨੂੰ ਦੇਵਾਂਗੇ ਜੀ, ਸਾਰਾ ਵਧੀਆ ਬੰਦੇ ਆ, ਕੰਮ ਕਰਨਗੇ, ਮਾਲਕ ਦਿਨ ਲਿਆਵੇ ਵਧੀਆ ਇਹਨਾਂ ਦੇ। ਰੱਜੇ ਪੁੱਜੇ ਇਨਸਾਨ ਨੇ ਜੀ, ਵਧੀਆ ਇਨਸਾਨ ਆ ਜੀ। ਠੀਕ ਹੈ, ਧੰਨਵਾਦ ਬਾਈ ਜੀ, ਮਿਹਰਬਾਨੀ। ਇਹ ਸੀ ਸਰਪੰਚ ਪਦ ਦੇ ਦਾਅਵੇਦਾਰ ਮਨਜੀਤ ਕੌਰ ਜੀ ਦੇ ਪੋਲਿੰਗ ਬੂਥ ਤੇ ਬੈਠੇ ਬਾਈ ਗੁਰਸੇਵਕ ਸਿੰਘ ਜੀ, ਆਪਾਂ ਗੱਲਬਾਤ ਕੀਤੀ ਆ। ਇਹਨਾਂ ਨੇ ਆਪਾਂ ਨੂੰ ਮਨਜੀਤ ਕੌਰ ਜੀ ਬਾਰੇ ਦੱਸਿਆ ਤੇ ਆਪਣੇ ਵਿਚਾਰ ਵੀ ਸਾਂਝੇ ਕੀਤੇ ਤੇ ਪਿੰਡ ਵਾਸੀਆਂ ਨੂੰ ਇੱਕ ਅਪੀਲ ਵੀ ਕੀਤੀ ਆ। ਮੈਂ ਆਸ ਕਰਦਾ ਵੀ ਪਿੰਡ ਵਾਸੀ ਇਸ ਅਪੀਲ ਤੇ ਅਮਲ ਕਰਨਗੇ। ਧੰਨਵਾਦ। ਕੀ ਹਾਲ ਚਾਲ ਹੈ? ਬਹੁਤ ਵਧੀਆ ਜੀ। ਕੀ ਨਾਮ ਆ ਜੀ? ਮੇਰਾ ਨਾਮ ਦਵਿੰਦਰ ਸਿੰਘ ਹੈ ਜੀ। ਪਹਿਲਾਂ ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਠੀਕ ਹੈ ਜੀ, ਬਾਈ ਖਾਲਸਾ ਵੀ ਫਤਿਹ। ਬਾਈ, ਪਿੰਡ ਪਥਰਾਲੇ ਦੇ ਵਿੱਚ ਚੋਣਾਂ ਹੋ ਰਹੀਆਂ ਨੇ। ਹਾਂਜੀ ਹਾਂਜੀ। ਪੁਲਿਸ ਪ੍ਰਸ਼ਾਸਨ ਦਾ ਕਿਹੋ ਜਿਹਾ ਪ੍ਰਬੰਧ ਹੈ? ਪ੍ਰਬੰਧ ਜੀ ਪੂਰੇ ਆ। ਹੁਣ ਤੱਕ ਸਵੇਰ ਤੋਂ ਲੈ ਕੇ ਕੋਈ ਲੜਾਈ ਝਗੜਾ ਨਹੀਂ ਹੋਇਆ ਜੀ, ਤੇ ਪੁਲਿਸ ਪ੍ਰਸ਼ਾਸਨ ਗੇੜਾ ਵੀ ਦੇ ਰਿਹਾ, ਆਪਦੀ ਡਿਊਟੀ ਸਹੀ ਨਿਭਾਈ ਜਾ ਰਿਹਾ। ਤੇ ਮੈਂ ਖਾਸ ਕਰਕੇ ਬੇਨਤੀ ਕਰਦਾ ਕਿ ਵੋਟ ਉਸ ਇਨਸਾਨ ਨੂੰ ਪਾਓ, ਚੁਣ ਕੇ ਪਾਓ ਜੋ ਤੁਹਾਡੇ ਹਰ ਮਸਲੇ ਦਾ ਹੱਲ ਕਰ ਸਕੇ। ਠੀਕ ਹੈ ਜੀ, ਬਾਕੀ ਵਧੀਆ ਕੈਂਡੀਡੇਟ ਚੁਣੋ। ਬਾਈ ਜੀ, ਨੌਜਵਾਨ ਵੀਰਾਂ ਨੂੰ ਕੀ ਅਪੀਲ ਕਰਨੀ ਚਾਹੁੰਦੇ ਹੋ? ਬਾਈ ਜੀ, ਨੌਜਵਾਨ ਵੀਰਾਂ ਨੂੰ ਬੇਨਤੀ ਇਹ ਹੈ ਕਿ ਨਸ਼ਿਆਂ ਤੋਂ ਦੂਰ ਰਹੋ ਜੀ। ਠੀਕ ਹੈ, ਤੇ ਸਰਪੰਚ ਸਾਹਿਬ ਨੇ ਵਾਅਦਾ ਵੀ ਕੀਤਾ ਵੀ ਅਸੀਂ ਨਸ਼ਾ ਮੁਕਤ ਪਥਰਾਲਾ ਬਣਾਉਣਾ। ਧੰਨਵਾਦ ਜੀ। ਇਹ ਸੀ ਬਾਈ ਦਵਿੰਦਰ ਸਿੰਘ, ਜਿਨ੍ਹਾਂ ਨਾਲ ਆਪਾਂ ਗੱਲਬਾਤ ਕੀਤੀ ਆ, ਬਾਈ ਦੇ ਬਹੁਤ ਸੋਹਣੇ ਵਿਚਾਰ ਦਿੱਤੇ ਆਪਾਂ ਨੂੰ। ਧੰਨਵਾਦ। ਕੀ ਹਾਲ ਚਾਲ? ਠੀਕ ਹੋ ਜੀ? ਠੀਕ ਠਾਕ ਜੀ। ਕੀ ਨਾਮ ਹੈ? ਮੇਰਾ ਨਾਮ ਰਵਾਨ ਸਿੰਘ ਹੈ ਜੀ। ਰਵਾਨ ਸਿੰਘ ਜੀ, ਕਿੰਨਾ ਦੇ ਪੋਲਿੰਗ ਬੂਥ ਤੇ ਬੈਠੇ ਹੋ? ਇਹ ਵੀਰ ਸਿੰਘ ਦਾ ਜੀ, ਸ਼ਰਮਾਏਦਾਰ ਦਾ ਜੀ। ਠੀਕ ਹੈ ਜੀ, ਇਹ ਪੰਚ ਪਦ ਦੇ ਦਾਅਵੇਦਾਰ ਨੇ? ਹਾਂਜੀ ਹਾਂ। ਆਪ ਜੀ ਨੂੰ ਉਮੀਦ ਹੈ ਵੀਰ ਸਿੰਘ ਜਦੋਂ ਪੰਚ ਬਣ ਕੇ ਪਿੰਡ ਦੇ ਵਿਕਾਸ ਲਈ ਜੋ ਕੰਮ ਕਰਨਗੇ, ਉਮੀਦ ਮੰਨ ਲਓ ਵੀ? ਹਾਂਜੀ ਹਾਂ, ਬਹੁਤ ਵਧੀਆ ਇਨਸਾਨ ਆ ਜੀ, ਰੱਜੇ ਪੁੱਜੇ ਇਨਸਾਨ ਆ। ਠੀਕ ਹੈ ਜੀ। ਬਾਈ ਜੀ, ਵੀਰ ਸਿੰਘ ਦੇ ਪਰਿਵਾਰ ਦਾ ਕਿਹੋ ਜਿਹਾ ਮਾਹੌਲ ਹੈ? ਉਹਨਾਂ ਦਾ ਮਾਹੌਲ ਬਸ ਠੀਕ ਹੈ ਜੀ, ਤੇ ਮਨ ਸੇਵਾ ਵਾਸਤੇ ਹੀ ਉਹ ਵਿਹਲੇ ਆ, ਕੋਈ ਕੰਮ ਕਰ ਨਹੀਂ। ਪਰਿਵਾਰ ਵੱਲੋਂ ਫਰੀ ਹੈ ਜੀ? ਹਾਂਜੀ, ਜਮਾ ਫਰੀ ਹੈ ਜੀ, ਸੇਵਾ ਵਾਸਤੇ ਹੀ। ਹਾਂਜੀ ਹਾਂਜੀ। ਠੀਕ ਹੈ ਜੀ। ਬਾਈ ਜੀ, ਪਿੰਡ ਵਾਸੀਆਂ ਨੂੰ ਖਾਸ ਕੀ ਅਪੀਲ ਕਰਨੀ ਚਾਹੁੰਦੇ ਹੋ? ਅਸੀਂ ਤਾਂ ਇਹ ਆਨੇ ਵੀ ਇਲੈਕਸ਼ਨ ਤਾਂ ਆਉਂਦੇ ਜਾਂਦੇ ਰਹਿੰਦੇ ਜੀ, ਅਮਨ ਸ਼ਾਂਤੀ ਜੀ, ਤੇ ਜ਼ਰੂਰੀ ਭਾਈਚਾਰਾ ਜ਼ਰੂਰੀ ਹੈ ਜੀ ਜੀ। ਹਾਂ, ਇਹ ਤਾਂ ਵੋਟਾਂ ਤਾਂ ਹੁਣ 2-4 ਮਹੀਨਿਆਂ ਬਾਅਦ ਫੇਰ ਸੋਸਾਇਟੀ ਵਾਲੀਆਂ ਆ ਜਾਣ।
नौजवान वीर अपील है जी, बस एकता रखन जी, बस लड़ाई झगड़े तो बच के रहन जी, वधिया इंसान चुन मैंबर बनाउण जी, पंचायत वधिया होवे जी, काम साडे पिंड दे बहुत करन वाले पए आ, वाटर बक्स दा बहुत बुरा हाल आ साडे दा, जे नवी चंगी पंचायत आई तो बहुत सुधार होना जी पिंड च जी। ते भाजी एक मुद्दा उठे थोड़े पिंड दे विच खेड ग्राउंड दा, हां जी खेड ग्राउंड भी फिर पहल दे आधार ते बनाउणा चाहिए, हां जी हां वो बनाउणा चाहिए जरूर है जी, वो मुंडिआं नूं नशिआं तों दूर करूगा, इहियां चीज़ां पहल दे आधार ते होणियां चाहीदे ने। ਭਾਜੀ ਪੰਚਾਇਤ ਬਣਨ ਤੋਂ ਬਾਅਦ ਨਾ ਇੱਕ ਟੀਮ ਬਣ ਜਾਂਦੀ ਹੈ ਪਿੰਡ ਦੇ ਵਿਕਾਸ ਲਈ ਅੱਗੇ ਲਿਜਾਣ ਵਾਸਤੇ, ਜਦੋਂ ਪੰਚਾਇਤ ਬਣ ਗਈ ਤੇ ਤੁਸੀਂ ਉਸ ਟੀਮ ਦਾ ਹਿੱਸਾ ਰਹੋਗੇ ਪਿੰਡ ਦਾ ਵਿਕਾਸ ਕਰਿਆ ਜਾਵੇਗਾ? ਹਾਂਜੀ ਹਾਂਜੀ ਪੂਰਾ ਪੂਰਾ ਜ਼ੋਰ ਲਾਵਾਂਗੇ, ਜਣੋ ਤਣੋ ਮਨੋ ਅਸੀਂ ਜੀ। ਹਾਂਜੀ ਧੰਨਵਾਦ ਭਾਈ, ਧੰਨਵਾਦ। ਇਹ ਸੀ ਸਰਦਾਰ ਹਰਮਾਨ ਸਿੰਘ ਜੀ, ਸਰਦਾਰ ਵੀਰ ਸਿੰਘ ਜੀ ਦੇ ਜੋ ਪੁਲ ਕਬੂਤੇ ਬੈਠੇ ਨੇ, ਸਰਦਾਰ ਵੀਰ ਸਿੰਘ ਜੀ ਬਾਰੇ ਆਪਾਂ ਨੂੰ ਦੱਸਿਆ, ਵਿਚਾਰ ਦਿੱਤੇ ਨਾਲੇ ਪਿੰਡ ਵਾਸੀਆਂ ਨੂੰ ਇੱਕ ਅਪੀਲ ਕੀਤੀ ਹੈ, ਆਸ ਹੈ ਪਿੰਡ ਵਾਸੀ ਇਸ ਅਪੀਲ ਤੇ ਅਮਲ ਕਰਨਗੇ। ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਹੈ ਜੀ? ਚਮਕੌਰ ਸਿੰਘ ਜੀ। ਚਮਕੌਰ ਸਿੰਘ ਜੀ ਕਿੰਨਾ ਦੇ ਪੁਲ ਕਬੂਤੇ ਬੈਠੇ ਹੋ? ਗੁਰਮੀਤ ਸਿੰਘ ਫੌਜੀ ਦੇ। ਗੁਰਮੀਤ ਸਿੰਘ ਫੌਜੀ ਕਿਹੋ ਜਿਹਾ ਇਨਸਾਨ ਹੈ? ਗੁਰਮੀਤ ਸਿੰਘ ਫੌਜੀ ਬਹੁਤ ਵਧੀਆ ਇਨਸਾਨ ਆ, ਰੱਜਿਆ ਪੁੱਜਿਆ ਘਰੋਂ ਜੀ, ਤੇ ਬਾਕੀ ਬਹੁਤ ਵਧੀਆ ਪਿੰਡ ਦਾ ਕੰਮ ਕਰਦੇ, ਹਰੇਕ ਸਰਕਲ ਚ ਹਿੱਸਾ ਲੈਂਦੇ ਹੈਗੇ ਜੀ, ਤੇ ਵਧੀਆ ਨਿਭਾ ਰਹੇ ਹੈਗੇ। ਭਾਜੀ ਪਿੰਡ ਪਥਰਾਲਾ ਬਹੁਤ ਵੱਡਾ ਨਗਰ ਹੈ ਜੀ, ਵੱਡੀ ਵੋਟ ਹੈ ਜੀ, ਹਨਾ? ਹਾਂਜੀ। ਲਗਭਗ ਕਿੰਨੀ ਕੁ ਵੋਟ ਪੋਲ ਹੋ ਜੂ ਜੀ ਪਿੰਡ ਦੇ ਵਿੱਚ? ਪਿੰਡ ਵਿੱਚ ਹੋ ਜੂਗੀ ਆਪਣੇ 5-6 ਹਜ਼ਾਰ ਕੁ ਵੋਟ ਹੋ ਜਾਊਗੀ। ਠੀਕ ਹੈ, 6 ਹਜ਼ਾਰ ਦੇ ਆਸੇ ਪਾਸੇ। ਭਾਜੀ ਤੁਹਾਨੂੰ ਉਮੀਦ ਆ ਵੀ ਜਦੋਂ ਬਈ ਪੰਚ ਬਣ ਗਿਆ, ਇੱਕ ਨਵੀਂ ਪੰਚਾਇਤ ਬਣ ਗਈ, ਤੇ ਪਿੰਡ ਨੂੰ ਇਹ ਨਵੀਂ ਪੰਚਾਇਤ ਵਿਕਾਸ ਵੱਲ ਲੈ ਕੇ ਜਾਊਗੀ, ਚੰਗੇ ਇਨਸਾਨ ਬਣੇਗੇ ਸਾਰੇ? ਚੰਗੇ ਇਨਸਾਨ ਵੱਲ ਬਣਨਗੇ ਤੇ ਚੰਗਾ ਵਿਕਾਸ ਕਰਾਉਣਗੇ, ਵਧੀਆ ਜੀ ਤਰੱਕੀ ਕਰਨਗੇ, ਤੇ ਅੱਗੇ ਆਉਣ ਵਾਲੇ ਟਾਈਮ ਵਿੱਚ ਸਰਪੰਚੀ ਦੀ ਵੀ ਚੋਣ ਲੜਨਗੇ। ਠੀਕ ਹੈ ਭਾਜੀ, ਪੁਲਿਸ ਪ੍ਰਸ਼ਾਸਨ ਦਾ ਕਿਹੋ ਜਿਹਾ ਪ੍ਰਬੰਧ ਆ ਪਿੰਡ ਦੇ ਵਿੱਚ? ਪੁਲਿਸ ਪ੍ਰਸ਼ਾਸਨ ਦਾ ਬਹੁਤ ਵਧੀਆ ਜੀ, ਲੜਾਈ ਪੜਾਈ ਤੋਂ ਬਚਤ ਆ ਗਈ ਜੀ, ਅੱਜ ਤੱਕ ਜੋ ਚੱਲ ਰਿਹਾ ਹੈਗਾ ਜੀ, ਵਧੀਆ ਮਾਹੌਲ ਚੱਲ ਰਿਹਾ ਹੈਗਾ ਪਥਰਾਲੇ ਪਿੰਡ ਵਿੱਚ। ਠੀਕ ਹੈ ਭਾਜੀ, ਪਿੰਡ ਵਾਸੀਆਂ ਨੂੰ ਖਾਸ ਕੀ ਅਪੀਲ ਕਰਨੀ ਚਾਹੁੰਦੇ ਹੋ? ਪਿੰਡ ਵਾਸੀਆਂ ਨੂੰ ਇਹ ਅਪੀਲ ਆ ਜੀ ਵੀ ਬਹੁਤ ਵਧੀਆ ਢੰਗ ਨਾਲ ਜਿਹੜੇ ਆ ਵੋਟਾਂ ਨਿਭਾ ਰਹੇ ਹੈਗੇ, ਪਾ ਰਹੇ ਹੈਗੇ ਜੀ, ਵਧੀਆ, ਕੋਈ ਇਹ ਜਿਹਾ ਕੋਈ ਨੀ ਗਾ ਵੀ ਲੜਾਈ ਪੜਾਈ ਵਾਲਾ ਕੋਈ ਚੱਕਰ ਨੀ ਗਾ। ਠੀਕ ਹੈ, ਧੰਨਵਾਦ ਜੀ। ਵਾਰਡ ਨੰਬਰ 4 ਦੇ ਪੰਜ ਪਦ ਦੇ ਉਮੀਦਵਾਰ ਬਾਈ ਗੁਰਮੀਤ ਸਿੰਘ ਜੀ ਫੌਜੀ ਆਪਣਾ ਮੌਜੂਦ ਨੇ, ਫੌਜੀ ਸਾਹਿਬ ਨਾਲ ਗੱਲਬਾਤ ਕਰਦੇ ਆ। ਫੌਜੀ ਸਾਹਿਬ ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਬਾਈ, ਸਤਿ ਸ਼੍ਰੀ ਅਕਾਲ ਬਾਈ, ਕੀ ਹਾਲ ਚਾਲ ਹੈ? ਬਹੁਤ ਵਧੀਆ ਬਾਈ ਜੀ, ਬਹੁਤ ਵਧੀਆ। ਫੌਜੀ ਸਾਹਿਬ ਅੱਜ ਪੰਚਾਇਤ ਦੇ ਵਿੱਚ ਸ਼ਾਮਲ ਹੋ ਜਾਓਗੇ, ਜਿੱਤ ਗਏ। ਹਾਂਜੀ ਹਾਂਜੀ, ਤੇ ਪਹਿਲ ਦੇ ਆਧਾਰ ਤੇ ਪਿੰਡ ਦੇ ਵਿੱਚ ਕਿਹੜਾ ਕੰਮ ਕਰੋਗੇ? ਪਹਿਲ ਦੇ ਆਧਾਰ ਤੇ ਜੀ, ਪਹਿਲਾਂ ਤਾਂ ਅਸੀਂ ਸਭ ਤੋਂ ਪਹਿਲਾਂ ਜੀ ਅਸੀਂ ਸਟੇਡੀਅਮ ਲੈ ਕੇ ਆਵਾਂਗੇ। ਠੀਕ ਹੈ ਜੀ। ਦੂਜੇ ਨੰਬਰ ਤੇ ਵਾਟਰ ਬਾਕਸ ਦਾ, ਜਾਂ ਸਾਡੇ ਵਾਟਰ ਬਾਕਸ ਦਾ ਜੀ ਪਾਣੀ ਬਹੁਤ ਗੰਦਾ ਜੀ, ਉਹਦੇ ਪਾਣੀ ਦਾ ਸੁਧਾਰ ਕਰਾਂਗੇ ਜੀ, ਅਸੀਂ ਪਾਣੀ ਵਧੀਆ ਸਾਫ਼ ਕਰਾਵਾਂਗੇ ਜੀ। ਫੌਜੀ ਸਾਹਿਬ ਇੱਕ ਗੱਲ ਦੱਸੋ ਵੀ ਪਿੰਡ ਪਥਰਾਲਾ ਬਹੁਤ ਵੱਡਾ ਪਿੰਡ ਹੈ। ਹਾਂਜੀ। ਜ਼ਿਆਦੇ ਵੋਟ ਹੈ। ਹਾਂਜੀ। ਪੁਲਿਸ ਪ੍ਰਸ਼ਾਸਨ ਦਾ ਕਿਹੋ ਜਿਹਾ ਪ੍ਰਬੰਧ ਹੈ? ਪੁਲਿਸ ਪ੍ਰਸ਼ਾਸਨ ਦਾ ਜੀ ਬਹੁਤ ਵਧੀਆ, ਬਹੁਤ ਵਧੀਆ ਪੁਲਿਸ ਪ੍ਰਸ਼ਾਸਨ ਦੇ ਆਪਣੇ ਇਸ ਪੋਲਿੰਗ ਨੂੰ ਬਹੁਤ ਵਧੀਆ ਸੁਚੱਜੇ ਢੰਗ ਨਾਲ ਨਿਭਾਇਆ ਜੀ ਜੀ, ਔਰ ਅਜੇ 2 ਘੰਟੇ ਪਏ ਜੀ, ਅਜੇ ਤੱਕ ਬਹੁਤ ਵਧੀਆ ਕੰਮ ਚੱਲ ਰਿਹਾ ਜੀ। ਹਾਂਜੀ। ਫੌਜੀ ਸਾਹਿਬ ਪੰਚਾਇਤ ਬਣਦੀ ਬਣਦੀ ਹੈ, ਪੰਚਾਇਤ ਬਣਨ ਤੋਂ ਬਾਅਦ ਤੁਸੀਂ ਮੈਂਬਰ ਬਣ ਜਾਓਗੇ, ਤੁਸੀਂ ਹਰ ਪੱਖੋਂ ਪੰਚਾਇਤ ਦੇ ਨਾਲ ਜਾਓਗੇ ਫਿਰ? ਬਿਲਕੁਲ ਜੀ, ਬਿਲਕੁਲ ਪੂਰਾ ਪਿੰਡ ਦਾ ਸਾਥ ਦੇਵਾਂਗੇ ਜੀ, ਪੰਚਾਇਤ ਦੇ ਨਾਲ ਚੱਲਾਂਗੇ ਜੀ, ਪੰਚਾਇਤ ਦਾ ਵਧੀਆ ਵਧੀਆ ਕੰਮ ਕਰਾਂਗੇ ਜੀ, ਪੰਚਾਇਤ ਸਾਡੇ ਆਉਂਦੀ ਹੈ। ਪਿੰਡ ਵਾਸੀਆਂ ਨੂੰ ਖਾਸ ਕੀ ਅਪੀਲ ਕਰਨੀ ਚਾਹੁੰਦੇ ਹੋ? ਪਿੰਡ ਵਾਸੀਆਂ ਨੂੰ ਖਾਸ ਇਹੀ ਅਪੀਲ ਕਰਨੀ ਚਾਹੁੰਦੇ ਆ ਵੀ ਪੰਚਾਇਤ ਦਾ ਸਾਥ ਦੇਣ ਜੀ, ਜੋ ਵੀ ਪੰਚਾਇਤ ਮਤਲਬ ਵੀ ਨਵਾਂ ਕੋਈ ਕੰਮ ਕਰਦੀ ਆ ਉਹਦਾ ਸਾਥ ਦੇਣ ਜੀ, ਅਸੀਂ ਵਧੀਆ ਕੰਮ ਕਰਾਂਗੇ। ਠੀਕ ਹੈ, ਧੰਨਵਾਦ ਜੀ। ਓਕੇ, ਥੈਂਕ ਯੂ। ਇਹ ਸੀ ਵਾਰਡ ਨੰਬਰ 4 ਦੇ ਉਮੀਦਵਾਰ ਸਰਦਾਰ ਗੁਰਮੀਤ ਸਿੰਘ ਜੀ ਫੌਜੀ ਜੋ ਚੋਣ ਲੜ ਰਹੇ ਨੇ, ਇਹਨਾਂ ਨੂੰ ਉਮੀਦ ਹੈ ਵੀ ਮੈਂ ਪੰਚ ਬਣਨ ਤੋਂ ਬਾਅਦ ਪਿੰਡ ਨੂੰ ਵਿਕਾਸ ਵੱਲ ਲੈ ਕੇ ਜਾਊਂਗਾ। ਧੰਨਵਾਦ ਜੀ। ਕੀ ਨਾਮ ਹੈ ਜੀ? ਮਥਰਾ ਸਿੰਘ ਬਾਈ। ਮਥਰਾ ਸਿੰਘ ਜੀ, ਕਿੰਨਾਂ ਦੇ ਪੋਲਿੰਗ ਬੂਥ ਤੇ ਬੈਠੇ ਹੋ ਅੱਜ? ਅਸੀਂ ਪਿਰਤੇ ਦੇ ਬੈਠੇ ਹਾਂ ਬਾਈ। ਉਹਨਾਂ ਦੀ ਮਾਤਾ ਪੰਚ ਕੀ ਜੀ? ਲਖਵਿੰਦਰ ਕੌਰ। ਠੀਕ ਹੈ ਜੀ, ਕੀ ਚੋਣ ਨਿਸ਼ਾਨਾ ਜੀ? ਉਹਦਾ ਟਰੱਕ ਹੈ ਜੀ। ਮਾਤਾ ਲਖਵਿੰਦਰ ਕੌਰ ਕਿਹੋ ਜਿਹਾ ਇਨਸਾਨ ਹੈ ਜੀ ਪਿੰਡ ਦੇ ਵਿੱਚ? ਵਧੀਆ ਜੀ ਇਨਸਾਨ ਹੈ, ਵਧੀਆ ਨਾਲੇ ਘਰੋਂ ਪਰਿਵਾਰ ਵਧੀਆ ਹੈ, ਸਾਰੇ ਨਰਮ ਪਰਿਵਾਰ ਹੈ, ਰੱਜੇ ਪੁੱਜੇ ਇਨਸਾਨ ਹੈ, ਇਨਸਾਨ ਹੈ ਵਧੀਆ ਜੀ। ਤੁਹਾਨੂੰ ਉਮੀਦ ਹੈ ਵੀ ਪਿੰਡ ਜੋ ਪੰਚ ਬਣ ਗਏ ਪਿੰਡ ਨੂੰ ਵਿਕਾਸ ਵੱਲ ਨੂੰ ਲੈ ਕੇ ਜਾਣਗੇ? ਉਮੀਦ ਲੈ ਕੇ ਅਸੀਂ ਆਏ ਹਾਂ ਵੀ ਵਧੀਆ ਇਨਸਾਨ ਹੈ, ਆਪਦਾ ਪਰਿਵਾਰ ਨੂੰ ਨਰਮ ਪਰਿਵਾਰ ਅੱਗੇ ਉਹ ਕਰਨਗੇ, ਜੇ ਜਿੱਤ ਗਏ ਤਾਂ ਜ਼ਰੂਰ ਪਿੰਡ ਦੀ ਭਲਾਈ ਵਾਸਤੇ ਕੰਮ ਕਰਨਗੇ ਜੀ। ਬਾਈ ਜੀ, ਪੰਚਾਇਤ ਬਣਨ ਤੋਂ ਬਾਅਦ ਇੱਕ ਟੀਮ ਬਣ ਜਾਂਦੀ ਵਿਕਾਸ ਵੱਲ ਕਰਾਉਣ ਵਾਸਤੇ, ਫਿਰ ਤੁਸੀਂ ਪੰਚਾਇਤ ਬਣ ਤੋਂ ਟੀਮ ਦਾ ਹਿੱਸਾ ਰਹੋਗੇ? ਹਾਂ ਜ਼ਰੂਰ ਜੀ, ਜ਼ਰੂਰ ਰਹਾਂਗੇ। ਬਾਈ ਜੀ, ਕੀ ਕੀ ਮੁੱਦੇ ਆ ਮੇਨ ਜਿਹੜੇ ਤੁਹਾਡੇ ਮੰਨ ਕੇ ਚੱਲੋ ਤੁਸੀਂ ਪਹਿਲ ਦੇ ਆਧਾਰ 'ਤੇ ਲੈ ਕੇ ਚੱਲੇ ਹੋ?
मेन तो ये इधरले पासे जो दूजी साइड मेन तो बार्डर वास्ता है ठीक है जी। ये कहते भी असं ज्यादातर बार्डर वास्ता ही करना है जी। बाकी बहुत मुद्दे हो रहे जो चलो माड़े मोटे झगड़े माड़े चलते रहते हैं बस सुख शांति बनाई रखन बई जी वोटां तक जी वधिया आपदा माहौल वधिया बना के रखन भाईचारक सांझ रखन आपदी जी ठीक है जी। एक चंगा कैंडिडेट चुनी फड़ा लिखा वधिया जी ठीक है धन्यवाद जी। ए सी भाई मथरा सिंह जी जो लखविंदर कौर दे पुलिंग बूथ ते बैठी सी आपां उन्हां दे विचार सुने ने लखविंदर कौर जी बारे जो विचार सी ते उन्होंने दस्सिया वी पिंड दे विच की खास काम करन भाई सत श्री अकाल सत श्री अकाल की हाल चाल ठीक हो जी भाई की नाम उच्ची बोलो ਮੇਰਾ ਨਾਮ ਗੁਰਪ੍ਰੀਤ ਸਿੰਘ ਹੈ ਜੀ। ਗੁਰਪ੍ਰੀਤ ਸਿੰਘ ਜੀ ਕਿੰਨਾ ਦੇ ਪੋਲਿੰਗ ਬੂਥ ਤੇ ਬੈਠੇ ਹੋ? ਆਪਾਂ ਲਖਵਿੰਦਰ ਕੌਰ ਦੇ ਜੀ। ਕੀ ਚੋਣ ਨਿਸ਼ਾਨ ਹੈ ਜੀ? ਚੋਣ ਨਿਸ਼ਾਨ ਕਾਰ ਜੀ। ਕਿਹੜਾ ਵਾਰਡ ਹੈ ਜੀ? ਵਾਰਡ ਨੰਬਰ 11। ਬਾਈ ਜੀ ਲਖਵਿੰਦਰ ਕੌਰ ਦੇ ਬੈਠੇ ਹੋ ਪੋਲਿੰਗ ਬੂਥ ਤੇ ਤੇ ਲਖਵਿੰਦਰ ਕੌਰ ਜੀ ਕਿਹੋ ਜਿਹਾ ਇਨਸਾਨ ਹੈ ਜੀ? ਬਹੁਤ ਵਧੀਆ ਜੀ, ਨੇਕ ਇਨਸਾਨ ਹੈ ਜੀ। ਬਾਕੀ ਸਭ ਸਮਝਦਾਰ ਹੈ, ਪੜ੍ਹੇ ਲਿਖੇ ਹੈ ਜੀ, ਮਿਹਨਤੀ ਹੈ, ਸਾਰਾ ਪਰਿਵਾਰ ਬਹੁਤ ਵਧੀਆ ਪਰਿਵਾਰ ਹੈ ਜੀ। ਬਾਈ ਜੀ ਪਿੰਡ ਵਾਸੀਆਂ ਨੂੰ ਖਾਸ ਕੀ ਅਪੀਲ ਕਰਨ ਚਾਹੁੰਦੇ ਹੋ? ਪਿੰਡ ਵਾਸੀਆਂ ਦਾ ਅਪੀਲ ਇਹੀ ਹੈ ਜੀ, ਬਸ ਵੀ ਵੋਟਾਂ ਦਾ ਆਉਂਦੀਆਂ ਜਾਂਦੀਆਂ ਰਹਿਣੀਆਂ। ਇੱਕ ਤਾਂ ਉਹਦਾ ਬਈ ਭਾਈਚਾਰਾ ਕਾਇਮ ਰੱਖੋ, ਲੜਾਈ ਝਗੜੇ ਤੋਂ ਦੂਰ ਹੋ ਕੇ ਵੋਟ ਪਾਓ ਜੀ, ਤੇ ਬਸ ਜਿਹੜੇ ਵੀ ਚੁਣਦੇ ਆ ਵਧੀਆ ਇਨਸਾਨ ਚੁਣੋ। ਬਈ ਪੁਲਿਸ ਪ੍ਰਸ਼ਾਸਨ ਦਾ ਕਿਹੋ ਜਿਹਾ ਪ੍ਰਬੰਧ ਆ ਪਿੰਡ ਦੇ ਵਿੱਚ? ਠੀਕ ਆ ਜੀ, ਸਹੀ ਆ ਪ੍ਰਬੰਧ। ਬਈ ਨੌਜਵਾਨ ਵੀਰਾਂ ਨੂੰ ਕੀ ਬੇਨਤੀ ਆ? ਹੋਰ ਨੌਜਵਾਨ ਵੀਰਾਂ ਨੂੰ ਤਾਂ ਇਹੀ ਬੇਨਤੀ ਜੀ, ਬਸ ਵੋਟਾਂ ਦਾ ਪ੍ਰਪਰ ਆ ਤਾਂ ਇੱਕ ਤਾਂ ਲੜਾਈ ਤੋਂ ਦੂਰ ਰਹਿਣਾ ਤੇ ਇੱਕ ਬਸ ਜੇ ਮੰਨ ਲਓ ਜੀ ਆਪਣਾ ਜਿਹੜਾ ਆਪਣਾ ਕੈਂਡੀਡੇਟ ਚੁਣਿਆਗਾ ਬਸ ਆਪਦਾ ਉਹ ਸੋਚ ਸਮਝ ਕੇ ਚੁਣਨਾ, ਲੜਾਈ ਝਗੜੇ ਤੋਂ ਦੂਰ ਰਹਿਣਾ। ਬਾਈ ਸੋਨੂੰ ਉਮੀਦ ਆ ਵੀ ਲਖਵਿੰਦਰ ਕੌਰ ਜੀ ਜਦੋਂ ਪੰਚ ਬਣ ਗਏ ਇੱਕ ਨਵੀਂ ਪੰਚਾਇਤ ਬਣੂਗੀ ਇਹ ਪਿੰਡ ਨੂੰ ਵਿਕਾਸ ਵੱਲ ਲੈ ਕੇ ਜਾਣਗੇ? ਬਿਲਕੁਲ ਜੀ, ਜੇ ਮਾਣ ਹੈਗਾ ਤਾਂ ਹੀ ਨਾਲ ਖੜੇ ਆ ਪਰਿਵਾਰ ਦੇ, ਪਹਿਲਾਂ ਵੀ ਮੁੰਡਿਆਂ ਨੇ ਸਾਰੇ ਪਰਿਵਾਰ ਨੇ ਸੇਵਾ ਪਾਣੀ ਹਰੇਕ ਕੋਈ ਕੰਮ ਹੋਵੇ ਸਾਂਝਾ ਬਾਹ ਚੜ ਕੇ ਹਿੱਸਾ ਲੈਂਦੇ। ਬਾਈ ਸੁਣਿਆ ਪਿੰਡ ਦੇ ਵਿੱਚ ਵੀ ਜੋ ਇਹ ਪਰਿਵਾਰ ਹੈ ਜੀ ਇਹ ਗੁਰੂ ਘਰ ਨਾਲ ਜੁੜਿਆ ਹੋਇਆ ਤੇ ਗੁਰੂ ਘਰ ਦੇ ਬੜੇ ਵੱਡੇ ਸੇਵਕ ਹੈ ਜੀ? ਬਿਲਕੁਲ ਜੀ, ਸਹੀ ਗੱਲ ਹੈ, ਸੱਚੀ ਗੱਲ ਜੀ? ਸਹੀ ਹੈ। ਠੀਕ ਹੈ ਬਾਈ, ਬਾਈ ਧੰਨਵਾਦ ਜੀ, ਮਿਹਰਬਾਨੀ ਮਿਹਰਬਾਨੀ। ਇਹ ਸੀ ਬਾਈ ਗੁਰਪ੍ਰੀਤ ਸਿੰਘ ਵਾਰਡ ਨੰਬਰ 11 ਦੇ ਜੋ ਪੋਲਿੰਗ ਬੂਥ ਤੇ ਬੈਠੇ ਸੀ ਤੇ ਆਪਾਂ ਉਹਨਾਂ ਨਾਲ ਗੱਲਬਾਤ ਕੀਤੀ, ਇਹਨਾਂ ਨੇ ਆਪਾਂ ਨੂੰ ਆਪਣੇ ਕੈਂਡੀਡੇਟ ਲਖਵਿੰਦਰ ਕੌਰ ਜੀ ਬਾਰੇ ਵਿਚਾਰ ਦੱਸੇ ਨੇ ਤੇ ਜੋ ਪਿੰਡ ਦੇ ਵਿੱਚ ਅਧੂਰੇ ਕੰਮ ਨੇ ਉਹਨਾਂ ਨੂੰ ਵਿਕਾਸ ਨੂੰ ਜਾਰੀ ਰੱਖਣ ਦਾ ਪੂਰੇ ਕਰਨ ਦਾ ਵਾਅਦਾ ਕੀਤਾ। ਧੰਨਵਾਦ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ? ਠੀਕ ਠਾਕ ਹੋ ਜੀ? ਪੂਰੇ ਵਧੀਆ ਜੀ। ਬਾਈ ਜੀ ਕਿੰਨਾ ਦੇ ਪੋਲਿੰਗ ਬੂਥ ਤੇ ਬੈਠੇ ਹੋ ਜੀ? ਅਸੀਂ ਪੋਲਿੰਗ ਬੂਥ ਤੇ ਬੈਠੇ ਜੀ, ਬੋੜ ਸਿੰਘ ਆ ਜੀ ਮੁੰਡਾ ਸਰਾਲੇ ਤੋਂ ਜੀ, ਤੇ 10 ਨੰਬਰ ਵਾਰਡ ਆ ਸਰ। ਠੀਕ ਹੈ ਜੀ, ਕੀ ਚੋਣ ਨਿਸ਼ਾਨ ਆ ਜੀ? ਚੋਣ ਨਿਸ਼ਾਨ ਸਾਡਾ ਹੈਗਾ ਜੀਪ ਜੀ। ਬਾਈ ਜੀ ਬੋੜ ਸਿੰਘ ਕਿਹੋ ਜਿਹਾ ਇਨਸਾਨ ਆ ਜੀ ਪਿੰਡ ਦੇ ਵਿੱਚ? ਬੋੜ ਸਿੰਘ ਜੀ ਬਹੁਤ ਮਿਹਨਤੀ ਤੇ ਪੜ੍ਹਿਆ ਲਿਖਿਆ ਜੀ, ਤੇ ਬੰਦਾ ਮਤਲਬ ਜ਼ਿੰਮੇਵਾਰ ਬੰਦਾ ਜੀ। ਠੀਕ ਹੈ ਜੀ, ਤੁਹਾਨੂੰ ਉਮੀਦ ਆ ਵੀ ਜਦੋਂ ਪੰਚ ਬਣ ਗਿਆ ਜੀ ਇੱਕ ਨਵੀਂ ਪੰਚਾਇਤ ਬਣੂਗੀ ਤੇ ਪਿੰਡ ਨੂੰ ਇਹ ਵਿਕਾਸ ਵੱਲ ਲੈ ਕੇ ਜਾਣਗੇ? ਹਾਂਜੀ ਹਾਂਜੀ, ਸਾਨੂੰ ਮਾਣ ਹੈ ਇਹਦੇ ਤੇ ਜੀ, ਤੇ ਇਹ ਬਾਕੀ ਪ੍ਰਾਇਮਰੀ ਸਕੂਲ ਆ ਜਿਹੜਾ ਛੋਟਾ ਉਹਦਾ ਚੇਅਰਮੈਨ ਹੈ ਜੀ, ਉੱਥੇ ਵਧੀਆ ਇਹਨੇ ਐਤਕੀ ਮੰਨ ਲਓ 40 ਸਾਲਾਂ ਬਾਅਦ ਖੇਡਾਂ ਕਰਾਈਆਂ ਜੀ, ਬਹੁਤ ਵਧੀਆ ਕੰਮ ਕਰਦਾ ਮੁੰਡਾ, ਮਿਹਨਤੀ ਹੈ, ਅਸੀਂ ਇਸ ਕਰਕੇ ਇਹਨੂੰ ਚੁਣਿਆਗਾ ਵੀ ਭਾਈ ਮੈਂਬਰ ਬਣੂਗਾ ਤਾਂ ਪਿੰਡ ਦੇ ਹੋਰ ਵੀ ਚੰਗੇ ਕੰਮ ਕਰੂ। ਠੀਕ ਹੈ ਬਾਈ, ਪਿੰਡ ਦੇ ਵਿੱਚ ਇੱਕ ਮੁੱਦਾ ਉੱਠਿਆ, ਇੱਕ ਤੁਹਾਡੇ ਵਾਟਰ ਬਾਕਸ ਦਾ ਬਹੁਤ ਬੁਰਾ ਹਾਲ ਹੈ। ਹਾਂਜੀ। ਦੂਜਾ ਮੁੱਦਾ ਹੈ ਜੀ ਇੱਕ ਖੇਡ ਗਰਾਊਂਡ ਦਾ, ਦੋਨਾਂ ਨੂੰ ਪਹਿਲ ਦੇ ਆਧਾਰ ਤੇ ਦੇਵੋਗੇ, ਬਣਾ ਕੇ ਦੇਵੋਗੇ ਜੀ? ਆ ਸਾਡੀ ਮੰਗ ਹੋਈ ਹੈ ਜੀ ਇਹਨਾਂ ਨਾਲ ਵੋਟਾਂ 'ਚ, ਪਹਿਲਾਂ ਸਾਡੀ ਗੱਲਬਾਤ ਹੋਈ ਹੈ ਵੀ ਭਾਈ ਸਾਨੂੰ ਖੇਡਣ ਵਾਲੇ ਮੁੰਡੇ ਆ ਜਿਹੜੇ ਇਹਨਾਂ ਨੂੰ ਗਰਾਊਂਡ ਕੱਟ ਕੇ ਦਿਓ ਜੀ, ਤੇ ਖੇਡਾਂ ਵੱਲ ਪ੍ਰੇਰਿਤ ਕਰੋ ਮੁੰਡੇ ਆ ਜਿੰਨੇ ਵੀ ਨਵੇਂ ਆ ਜੀ, ਤੇ ਚੰਗਾ ਮੁੰਡਾ ਹੈਗਾ ਤੇ ਚੰਗੀ ਸੋਚ ਲੈ ਕੇ ਚੱਲਦਾ ਜੀ। ਬਾਈ ਜੀ ਪੰਚਾਇਤ ਬਣਨ ਤੋਂ ਬਾਅਦ ਇੱਕ ਟੀਮ ਬਣ ਜਾਂਦੀ ਹੈ ਪਿੰਡ ਦਾ ਵਿਕਾਸ ਲਈ, ਤੁਸੀਂ ਫਿਰ ਉਹ ਟੀਮ ਦਾ ਹਿੱਸਾ ਰਹੋਗੇ? ਅਸੀਂ ਇਹਦੇ ਨਾਲ ਖੜਾਂਗੇ, ਮੋਢੇ ਨਾਲ ਮੋਢਾ ਲਾ ਕੇ ਜੀ ਹਿੱਸਾ ਹੀ ਬਣਾਂਗੇ, ਇਹਨਾਂ ਨੂੰ ਵੀ ਕਵਾਂਗੇ ਅਸੀਂ ਜੀ। ਪਿੰਡ ਵਾਸੀਆਂ ਨੂੰ ਖਾਸ ਕੀ ਅਪੀਲ ਕਰਨੀ ਚਾਹੁੰਦੇ ਜੀ? ਅਸੀਂ ਤਾਂ ਅਪੀਲ ਇਹੀ ਕਰਨਾ ਚਾਹੁੰਦੇ ਆ ਵੀ ਚੰਗੇ ਜਿਹੜੇ ਨਵੀਂ ਜਨਰੇਸ਼ਨ ਮੁੰਡੇ ਆ ਬੱਚੇ ਆ ਉਹਨਾਂ ਨੂੰ ਖੇਡਾਂ ਵੱਲ ਲੈ ਕੇ ਆਉਣ ਤੇ ਨਸ਼ੇ ਤੋਂ ਪ੍ਰੇਰਿਤ ਹੋਣ, ਕੁਝ ਫਰਕ ਪਵੇ ਜੀ, ਤੇ ਨਸ਼ੇ ਦਾ ਜ਼ਿਆਦਾ ਉਹ ਅਸੀਂ ਪਹਿਲਾਂ ਤਾਂ ਨੰਬਰ ਇਹੀ ਆ ਵੀ ਇਹਨਾਂ ਨੂੰ ਕਹਾਂ ਵੀ ਭਾਈ ਨਸ਼ੇ ਪੱਤੇ ਦਾ ਕਰਾਓ ਇਹਨਾਂ ਨੂੰ। ਠੀਕ ਹੈ, ਇਲਾਜ ਕਰਾਉਂਗੇ ਜੀ ਉਹਨਾਂ ਦਾ? ਹਾਂ ਠੀਕ ਹੈ ਜੀ। ਬਾਈ ਜੀ ਹੋਰ ਪਿੰਡ ਦੇ ਵਿੱਚ ਵੱਡਾ ਪਿੰਡ ਹੈ, ਪੁਲਿਸ ਪ੍ਰਸ਼ਾਸਨ ਦਾ ਕਿਹੋ ਜਿਹਾ ਪ੍ਰਬੰਧ ਰਿਹਾ ਹੁਣ ਤੱਕ? ਪੁਲਿਸ ਦਾ ਪ੍ਰਬੰਧ ਵਧੀਆ ਜੀ, ਤੇ ਸਾਡੇ ਪਿੰਡ ਹੀ ਆ ਚੌਂਕੀ ਪਥਰਾਲੇ ਜੀ, ਤੇ ਵਧੀਆ ਪ੍ਰਬੰਧ ਹੈਗਾ ਤੇ ਚੰਗੇ ਮੁਲਾਜ਼ਮ ਹੈ, ਵਧੀਆ ਸੋਚ ਲੈ ਕੇ ਚੱਲਦੇ ਆ ਜੀ, ਤੇ ਵਧੀਆ ਸੇਵਾ ਕਰਦੇ ਆ, ਤੇ ਇੱਥੇ ਵੀ ਵਧੀਆ ਪ੍ਰਬੰਧ ਸੀ ਅੱਜ, ਦੇਖ ਲਓ ਤੁਸੀਂ, ਦੇਖਿਆ ਤੁਸੀਂ ਅੱਜ? ਬਾਈ ਜੀ ਕੈਮਰੇ ਦੇ ਵਿੱਚ ਰਿਕਾਰਡਿੰਗ ਹੋ ਰਹੀ ਹੈ, ਥੋੜਾ ਸ਼ੂਟ ਹੋ ਰਿਹਾ, ਤੁਸੀਂ ਪਿੰਡ ਵਾਸੀਆਂ ਨੂੰ ਇਲਾਕਾ ਵਾਸੀਆਂ ਨੂੰ ਯਕੀਨ ਦਿਵਾਉਂਦੇ ਹੋ ਵੀ ਜਦੋਂ ਬੋੜ ਸਿੰਘ ਜੀ ਮੈਂਬਰ ਬਣ ਗਏ, ਮੈਂਬਰ ਬਣਨ ਤੋਂ ਬਾਅਦ ਇਹ ਪਿੰਡ ਨੂੰ ਵਿਕਾਸ ਵੱਲ ਲੈ ਕੇ ਜਾਣਗੇ, ਅੱਗੇ ਲੈ ਕੇ ਜਾਣਗੇ? ਹਾਂਜੀ ਜ਼ਰੂਰ,
ਇਹ ਲੈ ਕੇ ਜਾਣਗੇ ਸਾਨੂੰ ਪਤਾ ਹੈ ਬਾਕੀ ਮੈਂਬਰ ਬਣਨ ਤੋਂ ਪਹਿਲਾਂ ਹੀ ਬਹੁਤ ਕੰਮ ਕਰਦਾ ਮੁੰਡਾ ਚੰਗਾ ਮੁੰਡਾ ਹੈਗਾ ਤੇ ਹਾਂ ਰੱਜਾਪੁਰ ਜਿਹਾ ਹੈਗਾ ਵਧੀਆ ਕੰਮ ਕਰਦਾ ਤੇ ਵਧੀਆ ਬੰਦਾ ਹੈਗਾ ਕਰੂਗਾ ਕੰਮ ਠੀਕ ਹੈ ਧੰਨਵਾਦ ਇਹ ਸੀ ਭਾਈ ਲਖਵੀਰ ਸਿੰਘ ਜੋ ਬੂਥ ਨੰਬਰ 10 ਦੇ ਬੈਠੇ ਨੇ ਇਹਨਾਂ ਦਾ ਕੈਂਡੀਡੇਟ ਆ ਬਾਈ ਬੋੜ ਸਿੰਘ ਜੀ ਪਥਰਾਲਾ ਜੋ ਇੱਕ ਗੀਤਕਾਰ ਵੀ ਨੇ ਸਰਕਾਰੀ ਪ੍ਰਾਇਮਰੀ ਸਕੂਲ ਦੇ ਉਹ ਚੇਅਰਮੈਨ ਨੇ ਹੁਣ ਤੱਕ ਬਾਈ ਨੇ ਬਹੁਤ ਸੋਹਣੇ ਕੰਮ ਕੀਤੇ ਨੇ ਪਹਿਲੀ ਵਾਰ ਬਾਈ ਨੇ ਸਕੂਲ ਦੇ ਵਿੱਚ ਜੋ ਬਲਾਕ ਦੀਆਂ ਗੇਮਾਂ ਹੁੰਦੀਆਂ ਉਹ ਵੀ ਕਰਵਾਈਆਂ ਸੀਗੀਆਂ ਬਾਈ ਦੇ ਚੇਅਰਮੈਨ ਦੇ ਧੰਨਵਾਦ ਹੋਇਆ ਸੀਗਾ ਜੀ ਠੀਕ ਹੈ ਅਤੇ ਹੋਰ ਵੀ ਬਾਈ ਵੱਧ ਚੜ੍ਹ ਕੇ ਸਮਾਜ ਸੇਵੀ ਹੈ ਜੀ ਵਧੀਆ ਮੰਨ ਕੇ ਚਲੋ ਪਿੰਡ ਨੂੰ ਅੱਗੇ ਲਿਜਾਣ ਵਾਲਾ ਨੌਜਵਾਨ ਹੈ ਸਾਡੀ ਅਪੀਲ ਹੈ ਵੀ ਬਾਈ ਨਾਲ ਖੜੋ ਚੰਗਾ ਬੰਦਾ ਵੋਟ ਪਾ ਕੇ ਅਤੇ ਬਾਈ ਨੂੰ ਕਾਮਯਾਬ ਕਰੋ ਤਾਂ ਕਿ ਪਿੰਡ ਨੂੰ ਅੱਗੇ ਲਿਜਾਇਆ ਜਾ ਸਕੇ ਧੰਨਵਾਦ ਜੀ ਵੀਰਬਾਨੀ ਹਾਂਜੀ ਠੀਕ ਹੈ ਪੰਜਾਬ ਦਾ ਪੁੱਤ ਚੰਨਰ ਦਾ ਤੁਹਾਡਾ ਧੰਨਵਾਦ ਹੈ ਜੀ ਜਿਹੜਾ ਤੁਸੀਂ ਸਾਡੇ ਕੋਲ ਆਏ ਆ ਇੱਥੇ ਇੰਟਰਵਿਊ ਲੈ ਕੇ ਮਿਹਰਬਾਨੀ ਧੰਨਵਾਦ ਜੀ ਪਿੰਡ ਪਥਰਾਲਾ ਦੇ ਸਾਬਕਾ ਮੈਂਬਰ ਸਰਦਾਰ ਮਲਕੀਤ ਸਿੰਘ ਜੀ ਬੈਠੇ ਉਹਨਾਂ ਨਾਲ ਗੱਲਬਾਤ ਕਰਦੇ ਆ ਉਹਨਾਂ ਦੇ ਵਿਚਾਰ ਸੁਣਦੇ ਆ ਆਪਾਂ ਮੈਂਬਰ ਸਤਿ ਸ੍ਰੀ ਅਕਾਲ ਜੀ ਕੀ ਹਾਲ ਚਾਲ ਠੀਕ ਠਾਕ ਹੋ ਜੀ ਉੱਚੀ ਬੋਲੋ ਠੀਕ ਹੈ ਜੀ ਵਧੀਆ ਬਹੁਤ ਵਧੀਆ ਕੰਮ ਸਾਰੇ ਪੰਜਾਬ ਦੇ ਵਿੱਚ ਪਿੰਡਾਂ ਦੇ ਵਿੱਚ ਚੋਣਾਂ ਹੋ ਰਹੀਆਂ ਉਸ ਹਿਸਾਬ ਦੇ ਨਾਲ ਪਿੰਡ ਪਥਰਾਲਾ ਦੇ ਵਿੱਚ ਵੀ ਚੋਣ ਹੋ ਰਹੀ ਹੈ ਪਿੰਡ ਵਾਸੀਆਂ ਨੂੰ ਕੀ ਅਪੀਲ ਕਰਦੇ ਹੋ ਜੀ ਪਿੰਡ ਵਾਸੀਆਂ ਨੂੰ ਇਹੀ ਕਰਦੇ ਆ ਵੀ ਆਪਦਾ ਨਗਰ ਦਾ ਕੰਮ ਕਰੋ ਜੀ ਠੀਕ ਹੈ ਨਾ ਜਿਹੜੀ ਪੰਚਾਇਤ ਬਣੂਗੀ ਜੀ ਵੀ ਆਪਦਾ ਨਗਰ ਦਾ ਪੰਨ ਕੰਮ ਕਰਨ ਠੀਕ ਹੈ ਜੀ ਪਿੰਡ ਨੂੰ ਅੱਗੇ ਲੈ ਕੇ ਜਾਣਾ ਹਾਂ ਠੀਕ ਹੈ ਜੀ ਹੁਣ ਤੱਕ ਕਿਹੋ ਜਿਹਾ ਪ੍ਰਬੰਧ ਰਿਹਾ ਜੀ ਸੁੱਖ ਸ਼ਾਂਤੀ ਰਹੀ ਪਿੰਡ ਦੇ ਵਿੱਚ ਹੁਣ ਤੱਕ ਵਧੀਆ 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 ਠੀਕ ਹੈ ਜੀ ਧੰਨਵਾਦ ਵਧੀਆ ਚੱਲੀ ਜਾਂਦਾ ਕੰਮ ਜੀ ਧੰਨਵਾਦ ਜੀ ਮਿਹਰਬਾਨੀ ਇਹ ਸੀ ਸਰਦਾਰ ਮਲਕੀਤ ਸਿੰਘ ਜੀ ਸਾਬਕਾ ਮੈਂਬਰ ਜਿਹਨਾਂ ਨਾਲ ਆਪਾਂ ਗੱਲਬਾਤ ਕੀਤੀ ਉਹਨੇ ਵਿਚਾਰ ਦਿੱਤੇ ਆ ਆਪਣੇ ਪਿੰਡ ਬਾਰੇ ਦੱਸਿਆ ਵੀ ਕਦੇ ਵੀ ਚੋਣ ਵਾਲੇ ਦਿਨ ਇਸ ਪਿੰਡ ਵਿੱਚ ਲੜਾਈ ਝਗੜਾ ਨਹੀਂ ਹੋਇਆ ਕੈਮਰਾਮੈਨ ਖੁਸ਼ਦੀਪ ਸਿੰਘ ਪਥਰਾਲੇ ਦਾ ਡਾਕਟਰ ਨਿਰਮਲ ਸਿੰਘ ਪਥਰਾਲੇ ਦੀ ਰਿਪੋਰਟ